ਬਾਈ ਜੀ ਨਵੀਂ DD15 ਚਲਾਉਂਦੇ ਜਾਂ ਪੇਕਾਰ ਮੈਕਸਫੋਰਸ ਕਮਿੰਸ ISX ਵੋਲਵੋ ਮਰਸੀਡੀਜ਼ ਸਪ੍ਰਿੰਟਰ ਜਿਹੀ ਮੋਟਰ ਹੋਵੇ ਤੇਲ ਹੋਰ ਓਰੀਜਿਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ ਆ ਜਾਓ ਫਿਰ ਕੁਇਕ ਟਰੱਕ ਲਿਊਬ ਟਰੱਕ ਸਰਵਿਸਿੰਗ ਵਾਹ ਭਾਈ ਵਾਹ ਕੋਈ ਅਪੁਆਇੰਟਮੈਂਟ ਨਹੀਂ ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ ਐਗਜ਼ਿਟ 268 ਔਨ ਹਾਈਵੇ 401 ਔਰ ਐਗਜ਼ਿਟ 5 ਔਨ QEW ਕੁਇਕ ਟਰੱਕ ਲਿਊਬ ਖੁਸ਼ ਹੋ ਕੇ ਪਰਤੋਗੇ ਮੰਨ ਲਓ 519-622-0660 QTL because we care. ओए मेरे वीर मैनू बस एक गल दस दे भी आ जेडी तू ट्रैवलिंग करदा तो ओदे तो बाद फ्रेश रहना एदा राज की है एदा राज है अर्लिंगटन फ्यूल स्टॉप 1801 पायनियर स्ट्रीट हाईवे एग्जिट 208 ते जिथे तुहानू फ्री कॉफी फ्री फैक्स सर्विस फ्री ट्रक पार्किंग रोटी ठेका लॉन्ड्री शावर ते ट्रकां दा होर भी सामान आसानी नाल मिलेगा हुणे कॉल करो 360-652-6066 यानी 360-652-6066 ए दो लोकेशनां तो सेवावां प्रदान करदे ने सेकंड लोकेशन लॉस्ट हिल ट्रैवल सेंटर 14814 एलोम स्ट्रीट लॉस्ट हिल्स फोन नंबर 661-797-2354 ओ यार की सुपने देखे सी कनेडा आने तो पहला ओ सुपने पूरे करने आ ता ड्रीम लाइनर एक्सप्रेस वाले नु कॉल कर जी हाँ ड्रीमलाइनर एक्सप्रेस कंपनी कैलगरी अल्बर्टा कैनेडा जिन्हां नूं साफ सुथरे रिकॉर्ड ते 2 साला तजर्बे वाले ड्राइवर्स दी लोड़ है इन्हां कोल कैलगरी अल्बर्टा तो कैलिफोर्निया ते एरिजोना दे सिद्धे रन है इन्हां कोल ड्राई ते रीफर लोड भी है होम रिटर्न विद इन 5 डेज बाई वीकली ते चंगी तनखा दिंदे आ और हाँ सिंगल ते टीम्स दोनों नूं हायर करदे ने वधेरे जानकारी लई कॉल 403-404-9501 Dreamliner Express Company Calgary Alberta Canada ਬਠਿੰਡਾ ਦੀ ਗ੍ਰੀਨ ਸਿਟੀ ਦੀ ਅਪਾਰ ਸਫਲਤਾ ਤੋਂ ਬਾਅਦ ਹੁਣ ਪੇਸ਼ ਹੈ ਕਨਈਆਸ ਗ੍ਰੀਨ ਸਿਟੀ ਜਿੱਥੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਖੁੱਲੀਆਂ ਸੜਕਾਂ ਹਰਾ ਭਰਾ ਵਾਤਾਵਰਣ ਬਿਜਲੀ ਦੀਆਂ ਅੰਡਰਗਰਾਊਂਡ ਤਾਰਾਂ ਅਤੇ ਖੂਬਸੂਰਤ ਫੁੱਲ ਪੌਦੇ ਲੈਂਡਸਕੇਪਿੰਗ ਅਤੇ ਨਿਰਮਾਣ ਕਾਰਜ ਚੱਲ ਰਹੇ ਨੇ ਤੇਜ਼ੀ ਨਾਲ ਇਸ ਤੋਂ ਪਹਿਲਾਂ ਕਿ ਸਾਰੇ ਪਲਾਟ ਬੁੱਕ ਹੋ ਜਾਣ ਸੰਪਰਕ ਕਰੋ 855-600-2064 ਅਤੇ 85560-2071 JB ट्रक रिपेयर यूपा सिटी सर्टिफाइड क्यूमिंस डेट्रॉयट फ्रेटलाइनर वेस्टर्न स्टार वॉल्वो कैटरपिलर अते सीरीज 60 इंजन्स इंटरनेशनल अते ऑटोमैटिक ट्रांसमिशंस 5 साल दा फ्रेटलाइन डीलरशिप दा एक्सपीरियंस ए इंजन ट्रक ट्रेलर एसी इलेक्ट्रिकल डीपीएफ डीईएफ रिपेयर करदे हन ट्रांसमिशन रियर एंड ब्रेक्स ऑयल चेंज कर देंदे हन सर्टिफाइड 90 डे DOT इंस्पेक्शन अते सर्टिफाइड एनुअल फेडरल DOT ਇੰਸਪੈਕਸ਼ਨ ਕਰਦੇ ਹਨ 100 ਮਾਈਲ ਦੇ ਰੇਡੀਅਸ ਵਿੱਚ ਰੋਡ ਅਸਿਸਟੈਂਸ 24/7 ਨਵੇਂ ਕਸਟਮਰਸ ਲਈ 10% ਡਿਸਕਾਊਂਟ ਹਫਤੇ ਦੇ 7 ਦਿਨ ਸਵੇਰ 7 ਤੋਂ ਸ਼ਾਮੀ 7 ਵਜੇ ਤੱਕ ਖੁੱਲੇ ਰਹਿੰਦੇ ਹਨ ਹੋਰ ਜਾਣਕਾਰੀ ਲਈ ਕਾਲ ਜਗਰੂਪ ਬੋਇਲ 916-696-0634 ਜਾਂ ਜਗਰਾਜ ਬਲ 530-339-15 ਐਡਰੈਸ 3894 ਰੇਲ ਰੋਡ ਐਵਨਿਊ ਯੂਬਾ ਸਿਟੀ ਇੱਥੇ ਹੁਣ ਟਰੱਕਾਂ ਦੇ ਯੂਜ਼ਡ ਤੇ ਬ੍ਰਾਂਡ ਨਿਊ ਟਾਇਰ ਵੀ ਮਿਲਦੇ ਹਨ ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜਿੱਥੇ ਤਾਜ਼ਾ ਤਰੀਮ ਖਬਰ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ ਕਿ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਜਲਦ ਰਿਟਾਇਰਮੈਂਟ ਯਾਨੀ ਕਿ ਪ੍ਰੀ ਮਚਿਓਰ ਰਿਟਾਇਰਮੈਂਟ ਮੰਗੀ ਹੈ ਉੱਥੇ ਹੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਸੂਬੇ ਨੂੰ ਸਮਰੱਥ ਅਫਸਰਾਂ ਦੀ ਦੇ ਸੇਵਾਵਾਂ ਦੀ ਲੋੜ ਹੈ ਅਤੇ ਉਹਨਾਂ ਨੇ ਸੇਵਾ ਮੁਕਤੀ ਦੀ ਅਪੀਲ ਰੱਦ ਕਰ ਦਿੱਤੀ ਹੈ ਸੋ ਅੱਜ ਦੀ ਇਹ ਤਾਜ਼ਾ ਖਬਰ ਹੈ ਸੋ ਹੁਣ ਆਪਾਂ ਚੱਲਦੇ ਹਾਂ ਜੀ ਪਠਾਨਕੋਟ ਗੁਰਦਾਸਪੁਰ ਨਿਤਿਨ ਲੂਥਰਾ ਜੀ ਮੇਰੇ ਨਾਲ ਨੇ ਨਿਤਿਨ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਤੁਹਾਨੂੰ ਨਿਤਿਨ ਜੀ ਕਹਿੰਦੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਅਤੇ ਉਮਰ ਨਹੀਂ ਹੁੰਦੀ ਇੱਕ ਬਜ਼ੁਰਗ ਕਹਿੰਦੇ ਉਹਨੂੰ 80 ਸਾਲਾਂ ਵਿੱਚ ਇੱਕ ਕਰੋੜਪਤੀ ਬਣਨ ਦਾ ਸ਼ੌਂਕ ਚੜ ਗਿਆ ਲੋਕਾਂ ਨੂੰ ਤਾਂ ਕੁਛ ਹੋਰ ਹੁੰਦਾ ਕਹਿੰਦਾ ਮੈਂ ਕਰੋੜਪਤੀ ਬਣਨਾ ਇਹ ਵੀ ਇੱਕ ਨਵੇਕਲਾ ਜਿਹਾ ਹੀ ਸ਼ੌਂਕ ਹੈ ਜੀ ਬਿਲਕੁਲ ਧੰਨਵਾਦ ਸਰ ਇਹ ਇੱਕ ਰਿਟਾਇਰਡ ਟੀਚਰ ਵਾ ਜੀ ਜੀ ਤਕਰੀਬ 82 ਤੋਂ 80 ਤੋਂ 82 ਸਾਲ ਉਮਰ ਆ 51 ਸਾਲ ਪਹਿਲਾਂ ਜਦੋਂ 1968 ਦੇ ਵਿੱਚ ਕਰੀਬ ਇਹਨਾਂ ਕੋ ਕੁਝ ਸਿੱਕੇ ਸੀ ਜਿਹੜੇ ਲਗਭਗ ਅੱਜ 600 ਸਾਲ ਪੁਰਾਣੇ ਆ ਜੀ 5 ਤੋਂ 7 ਸਿੱਕੇ ਨੇ ਉਹ ਤੇ ਜਦੋਂ 1968 ਚ ਸਾਂਭ ਦਿੱਤੇ ਤੇ ਹੁਣ ਕੁਝ ਸਮਾਂ ਪਹਿਲਾਂ 2019 ਦੇ ਵਿੱਚ ਇਹਨਾਂ ਦੇ ਹੱਥ ਇੱਕ ਅਖਬਾਰ ਲੱਗਦੀ ਹੈ ਜਿਹਦੇ ਚ ਲਿਖਿਆ ਦਾ ਵਾ ਜੀ
कि हरियाणे दे एक जिले दा एक कबाड़िया सी उन्हों सिक्का लभा उहदी सिक्का जिहड़ा सी ओह सोशल मीडिया ते वायरल हो गया जी। ते दुबई दे किसे शेख ने उहदा 1.5 करोड़ मुल पाया ते कबाड़िए ने 3.5 करोड़ मुल पाया उस सिक्के दा जी। ते उस तो बाद उहनां दे विच विचाले जिहड़ी गलबात हो गई ते इह कबाड़िया जिहड़ा करोड़पति बन गया। जदों इह सारी गल होई हरी सिंह जेडे की सिक्किया के मालक जी उन्होंने फिर अपने ट्रंक पेटियां बोलनिया शुरू करतिया जी। सिक्के सार कड ले जी उन्होंने जो अखबार से छपी फोटो का सिक्का अपना सिक्का मिलाया तो उन्होंने इको जहा लगा। उस तो बाद अज तक उन्होंने हाथ को पत्रकार नहीं लगा तो जो साढ़े तक यह लुकदी लुका खबर पहुंची जी। अज फिर जो उन्होंने घर गए तो उन्होंने खुशी का कोई ठिकाना नहीं सी भी शुक्र है पत्रकार आ गए पत्रकार आ गए हुण मैं भी कहना करोड़पति बन जूगा। मैनू कहते भी यह दसो जी मैनू कदों तक मेरा विक जाएगा। मैं कह रही असीं ना ते व्यापारी आ ते ना ही वेचना वा ਉਹ ਫਿਰ ਹੋਰ ਗੱਲਾਂ ਦੱਸਣ ਲੱਗ ਪਏ ਜੀ ਮੇਰੇ ਕੋਲ 5 ਦਾ ਨੋਟ ਜਿਹੜਾ ਵਾ ਟਰੈਕਟਰ ਵਾਲਾ ਵਾ ਪਰ ਸਿੱਕੇ ਦੇ 5-7 ਸੀ ਪਰ ਉਹਨਾਂ ਦੀ ਲਾਲਸਾ ਬਹੁਤ ਜ਼ਿਆਦੀ ਆ। 52 ਸਾਲ ਬਾਅਦ ਉਹਨਾਂ ਨੇ ਜਦੋਂ ਆਪਣੇ ਕੱਢੇ ਆ ਹੁਣ ਸਿੱਕੇ ਦੇ ਉਹਨਾਂ ਨੂੰ ਸਾਫ਼ ਸਾਫ਼ ਜੇਬ 'ਚ ਹੀ ਰੱਖਦੇ ਆ। ਹੁਣ ਕਹਿੰਦਾ ਬਾਬਾ ਸੰਭਾਲ ਕੇ ਰੱਖੀ ਕਿਤੇ ਕੰਮ ਟੇਢਾ ਨਾ ਹੋ ਜਾਏ। ਅੱਜ ਕੱਲ੍ਹ ਹਾਲਾਤ ਵੀ ਮਾੜੇ ਨੇ ਬਿਲਕੁਲ ਜੀ। ਹੁਣ ਵੇਖੋ ਇਹਦਾ ਰੱਬ ਜਾਣਦਾ ਵੀ ਇਹ ਸਿੱਕਾ ਵੇਖਦਾ ਜਾਂ ਨਹੀਂ ਵੇਖਦਾ। ਖੈਰ ਪਰ ਜਿਹੜੀ ਇੱਛਾ ਉਹਨਾਂ ਦੀ ਮੈਨੂੰ ਬੜੀ ਪਿਆਰੀ ਲੱਗੀ ਉਹ ਕਹਿੰਦੇ ਜੇ ਕਬਾੜੀਆ ਕਰੋੜਪਤੀ ਬਣ ਸਕਦਾ ਤੇ ਮੈਂ ਕਿਉਂ ਨਹੀਂ। ਨਹੀਂ ਗੱਲ ਇੱਛਾ 'ਚ ਕੀ ਅਰਜ਼ ਆ। ਦੇਖੋ ਲਾਟਰੀਆਂ ਵਾਲੇ ਉਹ ਭੱਲਾ ਇੱਕ ਮਸ਼ਹੂਰੀ ਕਰ ਰਿਹਾ ਅੱਜ ਕੱਲ੍ਹ ਹੈ। ਉਹ ਦੇਖੋ ਉਹ ਵੀ ਤਾਂ 500 ਰੁਪਈਏ ਦੇ ਵਿੱਚ ਅਗਲੇ ਨੂੰ ਕਰੋੜਪਤੀ ਉਹ ਤਾਂ 5 ਕਰੋੜ ਦਾ ਬਣਾਉਂਦਾ ਇਹ ਤਾਂ ਫਿਰ ਵੀ ਸਿੱਕਾ ਉਹ ਪਤਾ ਨਹੀਂ ਨਿਕਲੂ ਕਿ ਨਾ ਨਿਕਲੂ ਇਹ ਤਾਂ ਇਹਨਾਂ ਕੋਲ ਚੀਜ਼ ਹੈਗੀ ਇਹਦੇ ਵਿੱਚ ਇਹਦੇ ਵਿੱਚ ਇਹਦੇ 'ਚ ਕੀ ਅਰਜ਼ ਆ। ਹਾਂਜੀ ਉਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਇੱਕ ਸਿੱਕਾ ਵਾ ਜਿਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਫੋਟੋ ਵਾਲਾ ਸਿੱਕਾ ਵੀ ਆ ਜੀ। ਸੋ ਸਾਫ਼ ਸੁਥਰੇ ਤੇ ਨਹੀਂ ਆ ਨਾ ਹੀ ਇਸ ਹਰੀ ਸਿੰਘ ਨੂੰ ਉਹਨਾਂ ਸਿੱਕਿਆਂ ਬਾਰੇ ਕੋਈ ਬਹੁਤੀ ਜਾਣਕਾਰੀ ਆ ਵੀ ਇਹ ਉਸ ਸਮੇਂ ਚ ਕਿਸ ਭਾਅ ਨਾਲ ਚੱਲਦੇ ਸੀ। ਜੇ GDP ਦੇ ਹਿਸਾਬ ਨਾਲ ਚੱਲੀਏ ਜਾਂ ਡਾਲਰ ਰੇਟ ਦੇ ਹਿਸਾਬ ਨਾਲ ਚੱਲੀਏ ਤੇ ਉਹਨੂੰ ਇਹਦੀ ਪੂਰੀ ਨੌਲੇਜ ਨਹੀਂ ਆ ਵੀ ਇਸ ਸਿੱਕੇ ਨੂੰ ਉਸ ਸਮੇਂ ਕੀ ਕਿਹਾ ਜਾਂਦਾ ਸੀ ਜੀ। ਤੇ ਨਾ ਹੀ ਇਹ ਜਿਹੜੇ ਚਾਂਦੀ ਦੇ ਕੋਈ ਚਨੁਕਰਾ ਸਿੱਕਾ ਵਾ ਚਾਂਦੀ ਦਾ ਉਹ ਕਹਿੰਦਾ ਵੀ ਉਸ ਤੋਂ ਵੀ ਪੁਰਾਣਾ ਵਾ। ਖੈਰ ਇਹ ਤੇ ਹੁਣ ਜਾਂ ਪੁਰਾਤਨ ਵਿਭਾਗ ਵਾਲੇ ਜਾਣਦੇ ਤੇ ਜਾਂ ਫਿਰ ਉਹ ਸਿੱਖਿਆਂ ਦਾ ਮਾਲਕ ਹਰੀ ਸਿੰਘ ਜਾਣਦਾ ਜੀ ਇਹ ਕੀ ਹਿਸਾਬ ਆ। ਪਰ ਉਹਨੂੰ ਚਾਹ ਬੜਾ ਵਾ ਕਿ ਹੁਣ ਮੇਰੇ ਕੋਲ ਮੀਡੀਆ ਪਹੁੰਚ ਗਈ ਆ ਤੇ ਹੁਣ ਜਿਹੜਾ ਵਾ ਮੈਂ ਕਰੋੜਪਤੀ ਬਣ ਜਾਗਾ। ਦਾਨੇ ਵਾਲੇ ਸਾਹਿਬ ਤੁਹਾਡੇ ਕੋਈ ਸ਼ੇਖ ਹੈਗਾ ਤੇ ਜ਼ਰੂਰ ਉਹਦੇ ਘਰ ਭੇਜੋ ਜੀ। ਚਲੋ ਨਹੀਂ ਆਪਾਂ ਨੂੰ ਡਬਈ ਬੜੇ ਸੁਣਦੇ ਆ ਜੀ ਉੱਥੇ ਸ਼ੇਖ ਡਬਈ ਵਾਲੇ ਸ਼ੇਖ ਸੁਣ ਲੈਣਗੇ ਉਹ ਕੋਈ ਆਪਣਾ ਕੋਈ ਪੰਜਾਬੀ ਭਰਾ ਉਹਨਾਂ ਦਾ ਡਰਾਈਵਰ ਹੋਇਆ ਤਾਂ ਦੱਸ ਦੂਗਾ ਹੈਂ। ਬਸ ਠੀਕ ਆ ਜੀ ਹਾਂ ਸ਼ੇਖ ਲੱਭਦੇ ਆ ਜੀ ਹੈਂ ਹਾਂ। ਤੇ ਕੱਲ ਦਾਨੇ ਵਾਲੇ ਸਾਹਿਬ ਸਾਡੇ ਇੱਥੇ ਦਾਣਾ ਮੰਡੀ ਗੁਰਦਾਸਪੁਰ ਦੇ ਵਿੱਚ ਇੱਕ ਮਹਾਸਭਾ ਕਰਵਾਈ ਜਿਸ ਦੇ ਵਿੱਚ ਬੜੇ ਦਿੱਗਜ ਕਿਸਾਨ ਨੇਤਾ ਪਹੁੰਚੇ ਰਾਜੇਵਾਲ ਪਹੁੰਚੇ ਚੜੂਨੀ ਪਹੁੰਚੇ ਤੇ ਖੁੰਡੇ ਵਾਲਾ ਬਾਪੂ ਪਹੁੰਚਿਆ ਕੁਲਦੂ ਸਿੰਘ ਤੇ ਉਹਨਾਂ ਦੇ ਨਾਲ ਨਾਲ ਸੋਨੀਆ ਮਾਨ ਪਹੁੰਚੀ। ਸੋ ਸਭ ਤੋਂ ਜਿਹੜੀ ਅਹਿਮ ਗੱਲ ਕੱਲ ਦੇਖਣ ਨੂੰ ਮਿਲੀ ਲਗਭਗ 1 ਘੰਟਾ ਸਪੀਚ ਕੀਤੀ ਆ ਰਾਜੇਵਾਲ ਸਾਹਿਬ ਨੇ। ਉਹਨਾਂ ਨੇ ਬੜੇ ਸਿੱਧੇ ਤੌਰ ਤੇ ਕਿਹਾ ਵੀ ਜਿਹੜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹ ਹੈ ਤੇ ਧਾਰਮਿਕ ਕਮੇਟੀ ਆ ਪਰ ਝੂਠ ਬੋਲਣ ਚ ਬਹੁਤ ਐਕਸਪਰਟ ਆ ਜੀ। ਉਹਨਾਂ ਕਿਹਾ ਵੀ ਜਦੋਂ ਕਿੰਨੇ 160-165 ਸ਼ਾਇਦ ਮੇਰੀ ਫਿਕਰ ਗਲਤ ਹੋ ਸਕਦੀ ਆ ਜੀ ਜਿਹੜੇ ਸਾਡੇ ਪੰਜਾਬ ਦੇ ਜਾਂ ਹਰਿਆਣੇ ਦੇ ਨੌਜਵਾਨ ਦਿੱਲੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਉਹਨਾਂ ਨੂੰ ਛਡਾਉਣ ਲਈ ਜਿਹੜਾ ਵਾ ਆਪਣੇ ਕੀ ਕਹਿੰਦੇ ਜੀ ਸੰਯੁਕਤ ਮੋਰਚੇ ਦੇ ਵਕੀਲਾਂ ਨੇ ਮਿਹਨਤ ਕੀਤੀ ਜੀ। ਉਹਨਾਂ ਨੇ ਪੂਰੀ ਗੱਲ ਦੱਸੀ ਕਿ ਰਾਤ 12 ਵਜੇ ਦੇ ਕਰੀਬ 11-12 ਵਜੇ ਦੇ ਕਰੀਬ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਛਡਵਾਇਆ ਜਾਂਦਾ ਸੀ ਕਾਗਜ਼ ਪੱਤਰ ਪੂਰੇ ਕਰਕੇ ਜਮਾਨਤਾਂ ਤੋਂ ਬਾਅਦ ਜੀ ਠੀਕ ਹੈ ਜੀ ਤੇ ਉਹਨਾਂ ਨੂੰ ਰੱਖਿਆ ਜਾਂਦਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਜੀ। ਇਸ ਤੋਂ ਪਹਿਲਾਂ ਕਿ ਸਵੇਰੇ ਵਕੀਲ ਉੱਥੇ ਜਾ ਕੇ ਉਹਨਾਂ ਦੀ ਪ੍ਰੈਸ ਕਾਨਫਰੰਸ ਕਰਾਉਣ ਤੇ ਸਿੱਖ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹੀ ਉਹਨਾਂ ਨੂੰ ਪੱਤਰਕਾਰਾਂ ਮੂਹਰੇ ਕਰ ਦਿੰਦੀ ਸੀ ਹਾਂ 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 ਤੇ ਜਦੋਂ ਉੱਥੇ ਇੱਕ ਦਿਨ ਅਚਾਨਕ ਵਕੀਲ ਵੀ ਪਹੁੰਚ ਗਏ ਤੇ ਵਕੀਲਾਂ ਸਾਹਮਣੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਮੰਨਿਆ ਕਿ ਜੋ ਕਰਾਉਂਦੀ ਹੈ ਸੰਯੁਕਤ ਮੋਰਚਾ ਕਰਾਉਂਦੀ ਹੈ ਤੇ ਹੁਣ ਕਹਿੰਦੇ ਉਹ ਆਪਣੇ ਦਿੱਲੀ ਦੀ ਜਿਹੜੀ SGPC ਦੀ ਇਲੈਕਸ਼ਨ ਹੋ ਰਹੀ ਹੈ ਉਹਦੇ ਚ ਪ੍ਰਚਾਰ ਕਰ ਰਹੇ ਨੇ ਕਿ ਸਾਰਾ ਕੁਝ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਜਦਕਿ ਇਹ ਸਰਾਸਰ ਝੂਠ ਆ। ਜੀ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਵੀ ਇਹੋ ਜਿਹੇ ਲੋਕਾਂ ਨੂੰ ਵੋਟ ਨਾ ਪਾਈਏ। ਜੀ ਬਿਲਕੁਲ ਤੇ
ਮੀਡੀਆ ਮੰਡੀਆਂ ਦੀ ਸਥਿਤੀ ਕੀ ਹੈ ਜੀ ਇਸ ਵਕਤ ਕਿਉਂਕਿ ਆ ਗਿਆ ਹੁਣ ਸਾਡੇ ਇੱਧਰ ਪਛੇਤੀ ਫਸਲ ਹੁੰਦੀ ਆ ਜੀ ਜੀ ਇੱਧਰ ਕਰੀਬ 20 ਤਰੀਕ ਦੇ ਆਸ ਪਾਸ ਜਿਹੜੀ ਆ ਉਹ ਜਿਹੜੀ ਫਸਲ ਦੀ ਖਰੀਦ ਸ਼ੁਰੂ ਹੋਏਗੀ ਅੱਜ ਫਿਰ ਇੱਕ ਨਵਾਂ ਪੈਂਤਰਾ ਜਿਹੜਾ ਵਾ ਆਪਣੇ ਕੇਂਦਰ ਦੀ ਸਰਕਾਰ ਨੇ ਛੱਡ ਦਿੱਤਾ ਵੀ ਜਿਹੜੇ ਠੇਕੇ ਤੇ ਜਿਨ੍ਹਾਂ ਨੇ ਪੈਲੀ ਹੈ ਜਿਨ੍ਹਾਂ ਕੋਲ ਉਹਨਾਂ ਨੂੰ ਵੀ ਸਿੱਧੀ ਅਦਾਇਗੀ ਕਰ ਦਿੱਤੀ ਜਾਏਗੀ ਮਾਲਕਾਂ ਦਾ ਕੋਈ ਰੋਲ ਨਹੀਂ ਪਰ ਵਿੱਚ ਜਿਹੜੀ ਆ ਢੁੰਡੀ ਕਹਿ ਲਓ ਲੜਾਈ ਪਾਉਣ ਦਾ ਤਰੀਕਾ ਕਹਿ ਲਓ ਜਾਂ ਸਿੱਧੀ ਸਿੱਧੀ ਲੜਾਈ ਜਿਹੜੀ ਆ ਹੁਣ ਠੇਕੇ ਤੇ ਲਏ ਜਿਨ੍ਹਾਂ ਨੇ ਪੈਲੀ ਲਈ ਆ ਉਹਨਾਂ ਚ ਤੇ ਕਿਸਾਨਾਂ ਚ ਪੈਦਾ ਹੋ ਜਾਏਗੀ ਉਹਦਾ ਕਾਰਨ ਬੜਾ ਸਪਸ਼ਟ ਆ ਜੀ ਜੀ ਮੰਨ ਲਓ ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਡੇ ਕੋਲ ਠੇਕੇ ਤੇ ਪੈਲੀ ਲਈ ਆ ਤੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਜੱਟ ਨੇ ਜਿਹਨੂੰ ਠੇਕੇ ਤੇ ਪੈਲੀ ਦਿੱਤੀ ਸੀ ਉਹਨੂੰ ਕਦੀ ਲਿਖਤੀ ਨਹੀਂ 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 ਲਿਖਤੀ ਆਪਦੀ ਘਰੇ ਹੀ ਲਿਖਤ ਰੱਖਦੇ ਆ ਤੇ ਕੋਈ ਸਟਾਮ ਪੇਪਰ ਨਹੀਂ ਹੁੰਦਾ ਕੋਈ ਹੋਰ ਨਹੀਂ ਹੁੰਦਾ ਨਹੀਂ ਤਾਂ ਫਿਰ ਟੈਕਸ ਜ਼ਬਾਨੀ ਜ਼ਬਾਨੀ ਗੱਲ ਹੁੰਦੀ ਆ ਵੀ ਜੇ ਤੂੰ ਮੈਨੂੰ ਠੇਕਾ ਨਾ ਦੇਵੇਂਗਾ ਤੇ ਮੈਂ ਆਪਣੀ ਪੈਲੀ ਆਪਾਂ ਵਾਲਾਂਗਾ ਜੀ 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 ਤੇ ਹੁਣ ਜਿਵੇਂ ਉਹਨਾਂ ਨੇ ਸਿੱਧੀ ਅਦਾਇਗੀ ਕਰਾਉਣੀ ਆ ਤੇ ਜੱਟ ਕੋਲ ਲਿਖਾਉਣਾ ਪੈਣਾ ਤੇ ਜੇ ਜੱਟ ਨੇ ਆਪਣੇ ਹੱਥ ਵੜਤੇ ਤੇ ਕੱਲ ਨੂੰ ਪੰਜਾਬ ਚ ਲੜਾਈਆਂ ਝਗੜੇ ਹੋਣਗੇ ਜੱਟ ਤੇ ਪਹਿਲਾਂ ਹੀ ਪੈਲੀ ਦਾ ਬੰਨਾ ਛੱਡ ਕੇ ਰਾਜੀ ਨੂੰ ਤੇ ਇਹ ਤੇ ਕਤਲੇਆਮ ਕਰਾਉਣ ਵਾਲੀ ਗੱਲ ਵਾ ਇਹ ਤੇ ਕੇਂਦਰ ਦੀ ਸਰਕਾਰ ਬੜੀ ਵੱਡੀ ਸਿਆਸਤ ਕਰਦੀ ਪਈ ਆ ਜਿਹੜੀ ਕਿ ਨਹੀਂ ਕਰਨੀ ਚਾਹੀਦੀ ਇਸ ਟਾਈਮ ਤੇ ਦੂਸਰੇ ਪਾਸੇ ਜੇ ਰਾਜੇਵਾਲ ਦੀ ਮੰਨੀ ਹੈ ਜਾਂ ਹੋਰ ਕਿਸਾਨ ਨੇਤਾਵਾਂ ਦੀ ਮੰਨੀ ਹੈ ਤੇ ਉਹ ਇਹੋ ਗੱਲ ਕਹਿੰਦੇ ਨੇ ਕਿ ਬੀਜੇਪੀ ਜਿਹੜੀ ਆ ਹੁਣ ਪੰਜਾਬ ਵੱਲ ਸੰਯੁਕਤ ਮੋਰਚੇ ਨੇ ਇਹ ਵੀ ਗੱਲ ਸਪਸ਼ਟ ਕਰਤੀ ਆ ਕਿ ਜਿਹੜਾ ਦੀਪ ਸਿੱਧੂ ਆ ਕਿਸੇ ਹਾਲਾਤ ਚ ਵੀ ਸੰਯੁਕਤ ਮੋਰਚੇ ਦੀ ਸਟੇਜ ਤੇ ਨਹੀਂ ਬੋਲੇਗਾ ਨਾ ਉਹਦਾ ਹਿੱਸਾ ਰਹੇਗਾ ਲੱਖੇ ਸਿਧਾਣੇ ਦੇ ਬੋਲਦਿਆਂ ਕਿਹਾ ਕਿ ਲੱਖਾਂ ਸਿਧਾਣਾ ਆਉਣ ਵਾਲੇ ਦਿਨਾਂ ਚ ਸੰਯੁਕਤ ਮੋਰਚੇ ਦੀਆਂ ਸਟੇਜਾਂ ਤੋਂ ਬੋਲਦਾ ਨਜ਼ਰ ਆਏਗਾ। ਚਲੋ ਚੰਗੀ ਗੱਲ ਹੈ, ਕੋਈ ਟਿਕਟਕਾ ਹੋ ਜੇ ਤੇ ਮੌਸਮ ਵਗੈਰਾ ਦੀ ਕੀ ਸਥਿਤੀ ਹੈ ਜੀ? ਮੌਸਮ ਬੰਨਵਾਲੇ ਸਾਹਿਬ ਗਰਮ ਆ, ਹਾਂ ਗਰਮੀ ਦਾ ਭੁੱਖ ਲੱਗ ਗਿਆ ਵਾ ਜੀ ਤੇ 2-4 ਦਿਨ ਸਾਡੇ ਇੱਧਰ ਜ਼ਿਲ੍ਹੇ 'ਚ ਵਾਢੀ ਪੈਣੀ ਸ਼ੁਰੂ ਹੋ ਜਾਏਗੀ। ਅੱਜ ਬੇਸ਼ੱਕ ਵਿਸਾਖੀ ਦੇ ਦਿਹਾੜੇ ਤੇ ਕਿਸੇ ਨੇ ਦਾਤਰੀ ਲਾਈ ਹੋਵੇ ਤੇ ਕਹਿ ਨਹੀਂ ਜਾ ਸਕਦਾ, ਲੇਕਿਨ ਫਸਲ ਜਿਹੜੀ ਹੈ ਸਾਡੇ ਇੱਧਰ ਪਛੇਤੀ ਹੁੰਦੀ ਹੈ ਲਗਭਗ ਇਹ ਤੇ ਹੁਣ ਦੇਖੋ ਕਿੱਦਾਂ ਤੱਕ ਫਸਲ ਆਉਣੀ ਸ਼ੁਰੂ ਹੋ ਜਾਏਗੀ। ਜੀ ਮਿਹਰਬਾਨੀ, ਸ਼ੁਕਰੀਆ ਜੀ। ਤੇ ਹੁਣ ਚੱਲਦੇ ਹਾਂ ਜੀ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਇੱਕ ਬੜੀ ਤਕੜੀ ਖਬਰ ਆ ਰਹੀ ਹੈ ਜਿੱਥੇ ਸਾਡੇ ਨਾਲ ਗੁਰਨਾਮ ਸਿੱਧੂ ਜੀ ਜੁੜ ਗਏ ਨੇ। ਗੁਰਨਾਮ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਧੰਨਵਾਦ। ਗੁਰਨਾਮ ਸਿੰਘ ਜੀ, ਜਨਮੇਜਾ ਸਿੰਘ ਸਿੱਖੋਂ ਮੌੜ ਤੋਂ ਫਿਰੋਜ਼ਪੁਰ ਆਏ, ਕਿਹਾ ਜਾ ਰਿਹਾ ਸੀਗਾ ਵੀ ਫਿਰੋਜ਼ਪੁਰ ਸ਼ਹਿਰੀ ਦੀ ਟਿਕਟ ਦੇ ਦਿੱਤੀ ਜਾਏਗੀ, ਪਰ ਕਹਿੰਦੇ ਜੀਰੇ ਤੋਂ ਦੇ ਦਿੱਤੀ ਹੈ। ਕੀ ਚਰਚਾ ਜੀ, ਕਹਿੰਦੇ ਐਲਾਨ ਕਰ ਦਿੱਤਾ, ਕਦੋਂ ਕੀਤਾ ਐਲਾਨ? ਬਿਲਕੁਲ, ਇਹ ਬਹੁਤ ਵੱਡੀ ਚਰਚਾ ਜਿਹੜੀ ਆ ਉਹ ਛਿੜੀ ਹੋਈ ਹੈ, ਕਿਉਂਕਿ ਜਨਮੇਜਾ ਸਿੰਘ ਸਿੱਖੋਂ ਪਹਿਲਾਂ ਫਿਰੋਜ਼ਪੁਰ ਤੋਂ ਲੜਦੇ ਆ ਰਹੇ ਸੀ ਔਰ ਲਗਾਤਾਰ ਕਈ ਇਲੈਕਸ਼ਨ ਜਿੱਤੇ ਔਰ ਇੱਥੋਂ ਹੀ ਇਰੀਗੇਸ਼ਨ ਡਿਪਾਰਟਮੈਂਟ ਦੇ ਮਿਨਿਸਟਰ ਵੀ ਰਹੇ ਨੇ, ਕੈਬਨਿਟ ਮਿਨਿਸਟਰ। ਉਸ ਤੋਂ ਬਾਅਦ ਅਗਲੇ ਸਾਲ ਉਹ ਮੌਰ ਮੰਡੀ, ਕਿਉਂਕਿ ਦਿਹਾਤੀ ਜਿਹੜੀ ਐਸਸੀ ਸੀਟ ਕਰ ਦਿੱਤੀ ਗਈ ਸੀ, ਇਸ ਕਰਕੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਮੌਰ ਮੰਡੀ, ਤੇ ਮੌਰ ਮੰਡੀ ਤੋਂ ਜਿੱਤ ਕੇ ਉਹ ਕੈਬਨਿਟ ਮੰਤਰੀ ਬਣੇ ਤੇ ਅਗਲੇ ਜਿਹੜਾ ਇਲੈਕਸ਼ਨ ਪਿਛਲੀ ਵਾਰ ਦਾ ਸੀ ਉਹ ਹਾਰ ਗਏ। ਇਸ ਤੋਂ ਬਾਅਦ ਉਹਨਾਂ ਨੇ ਮੋੜਾ ਕੀਤਾ ਔਰ ਫਿਰੋਜ਼ਪੁਰ ਜਿਹੜੀ ਸ਼ਹਿਰੀ ਹੈ ਜਿੱਥੇ ਪਰਮਿੰਦਰ ਸਿੰਘ ਪਿੰਕੀ ਇਸ ਟਾਈਮ ਕਾਂਗਰਸ ਦੇ ਉਮੀਦਵਾਰ ਨੇ, ਲਗਾਤਾਰ ਜਿੱਤ ਰਹੇ ਨੇ, ਪਿਛਲਾ ਇਲੈਕਸ਼ਨ ਵੀ ਉਹਨਾਂ ਨੇ ਜਿੱਤਿਆ ਔਰ ਇਸ ਇਲੈਕਸ਼ਨ ਨੂੰ ਵੀ ਉਹਨਾਂ ਜਿੱਤਿਆ ਔਰ ਅਗਲੀ ਵਾਰ ਵੀ ਉਹਨਾਂ ਦੀ ਸਥਿਤੀ ਜਿਹੜੀ ਹੈ ਮਜ਼ਬੂਤ ਹੈ। ਇਸ ਵਾਰ ਜਨਮੇਜਾ ਸਿੰਘ ਸਿੱਖੋਂ ਇਹ ਸ਼ਹਿਰੀ ਹਲਕੇ ਤੋਂ ਪ੍ਰਚਾਰ ਕਰਦੇ ਆ ਰਹੇ ਸੀ ਔਰ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਨਗਰ ਕੌਂਸਲ ਦੇ ਪਿੱਛੇ ਇਲੈਕਸ਼ਨ ਹੋਏ ਤਾਂ ਸੁਖਬੀਰ ਬਾਦਲ ਹੋਰਾਂ ਨੇ ਇੱਥੇ ਦੌਰਾ ਕੀਤਾ ਸੀ, ਜਦੋਂ ਕੰਪੇਨ ਕੀਤੀ ਤਾਂ ਕਈ ਰੈਲੀਆਂ ਦੇ ਵਿੱਚ ਜਗ੍ਹਾ ਤੇ ਜਾ ਕੇ ਉਹਨਾਂ ਨੇ ਇਹ ਐਲਾਨ ਕੀਤਾ ਸੀ ਕਿ ਤੁਹਾਨੂੰ ਮੈਂ ਸ਼ੇਅਰ ਦੇ ਚੱਲਿਆ ਪਰਮਿੰਦਰ ਸਿੰਘ ਪਿੱਕੀ ਨੂੰ ਟੱਕਰ ਦੇਣਗੇ। ਨੋ ਡਾਊਟ ਕਿ ਪਰਮਿੰਦਰ ਸਿੰਘ ਪਿੱਕੀ ਹੋਰਾਂ ਨੂੰ ਅੱਛੀ ਟੱਕਰ ਜੇ ਦੇ ਸਕਦੇ ਤਾਂ ਜਨਮੇਜਾ ਸਿੰਘ ਸਿੱਖੋ ਇਹ ਤੋਂ ਦੇ ਸਕਦੇ ਸੀ, ਉਹ ਵਧੀਆ ਉਮੀਦਵਾਰ ਕਹਿ ਜਾ ਸਕਦੇ ਸੀ ਅਕਾਲੀ ਦਲ ਦੇ, ਕਿਉਂਕਿ ਉਹਨਾਂ ਦਾ ਆਧਾਰ ਇਸ ਜ਼ਿਲ੍ਹੇ 'ਚ ਬਹੁਤ ਜ਼ਿਆਦਾ, ਉਹਨਾਂ ਦੇ ਟਕਸਾਲੀ ਜਿਹੜੇ ਲੋਕ ਆ ਉਹਨਾਂ ਦੇ ਨਾਲ ਜੁੜੇ ਹੋਏ ਸੀ ਔਰ ਸ਼ਹਿਰੀ ਵਰਗ ਵੀ ਉਹਨਾਂ ਦੇ ਨਾਲ ਜੁੜੇ ਹੋਏ ਸੀ। ਪਤਾ ਨਹੀਂ ਕੀ ਅਚਨਚੇਤ ਤੇ ਕਹਾਣੀ ਬਣੀ ਆ ਕਿ ਜ਼ੀਰੇ ਤੋਂ ਇੱਕ ਦਿਨ ਪਹਿਲਾਂ ਹੀ ਖਬਰ ਉੱਡ ਗਈ ਔਰ ਖਬਰ ਉੱਡਣ ਦੇ ਨਾਲ ਹੀ ਜਿਹੜੇ ਅਵਤਾਰ ਸਿੰਘ ਮਿਹਨਾ ਨੇ, ਹਰੀ ਸਿੰਘ ਜ਼ੀਰਾ ਦੇ ਸਪੁੱਤਰ ਨੇ ਜਿਹੜੇ ਉੱਥੋਂ ਲਗਾਤਾਰ ਇਲੈਕਸ਼ਨ ਜਿੱਤਦੇ ਆ ਰਹੇ ਸੀ ਔਰ ਪਿਛਲੀ ਵਾਰੀ ਹਾਰ ਗਏ ਸੀ, ਦੋ ਵਾਰੀ ਇਲੈਕਸ਼ਨ ਜਿਹੜੇ ਹਾਰੇ ਆ ਤੇ ਉਹ ਪਹਿਲਾਂ ਲਗਾਤਾਰ ਸੀਟ ਜਿੱਤਦੇ ਆ ਰਹੇ ਸੀ ਤੇ ਉਹਨਾਂ ਦਾ ਬੇਟਾ ਜਿਹੜਾ ਅਵਤਾਰ ਸਿੰਘ ਮਿਹਨਾ, ਕਿਉਂਕਿ ਉਹਨਾਂ ਦੀ ਡੈਥ ਤੋਂ ਬਾਅਦ ਦਾਅਵੇਦਾਰ ਉਹ ਸੀ ਔਰ ਹਲਕਾ ਇੰਚਾਰਜ ਵੀ ਜ਼ਿਲ੍ਹਾ ਪ੍ਰਧਾਨ ਵੀ ਰਹੇ ਉਹ, ਤਾਂ ਉਹਨਾਂ ਨੇ ਇਕੱਠ ਕਰਕੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜੇ ਮੈਨੂੰ ਟਿਕਟ ਨਾ ਮਿਲੀ ਤਾਂ ਮੈਂ ਆਜ਼ਾਦ ਲੜੂੰਗਾ, ਇੱਥੋਂ ਤੱਕ ਕਹਿ ਦਿੱਤਾ ਸੀ ਕਿ ਸਿੱਖੋਂ ਦਾ ਭਾਵੇਂ ਪਿਓ ਵੀ ਆ ਜਾਏ ਮੈਂ ਇੱਥੋਂ ਲੜੂੰਗਾ। ਇਹ ਜਿਹੜੀਆਂ ਜਿਹੜੀ ਇੱਕ ਦੋ ਗੱਲਾਂ ਜ਼ਰੂਰ ਹੋਈਆਂ ਔਰ ਤੀਜੇ ਦਿਨ ਜਾ ਕੇ ਜਨਮੇਜਾ ਸਿੰਘ ਸਿੱਖੋਂ ਔਰ ਸੁਖਬੀਰ ਬਾਦਲ ਇਕੱਠੇ ਬੈਠੇ, ਇੱਕ ਵੀਡੀਓ ਜਾਰੀ ਹੁੰਦੀ ਹੈ ਚੰਡੀਗੜ੍ਹ ਤੋਂ,
ਕਿ ਜਨਮੇਜਾ ਸਿੰਘ ਸੇਖੋਂ ਜ਼ੀਰੇ ਹਲਕੇ ਤੋਂ ਸਾਡੇ ਉਮੀਦਵਾਰ ਹੋਣਗੇ। ਇਹ ਦਾਨੇਵਾਲੀ ਸਾਹਿਬ ਇੱਕ ਅਲੱਗ ਜੀ ਗੱਲ ਸੀ ਕਿਉਂਕਿ ਸੁਖਬੀਰ ਬਾਦਲ ਲਗਾਤਾਰ ਰੈਲੀਆਂ ਕਰਕੇ ਆਪਣੇ ਉਮੀਦਵਾਰ ਕਰ ਰਹੇ ਜੀ ਨੇ, ਜਿੰਨਾ ਇਕੱਠ ਜਾ ਹੈਗਾ ਕੋਈ ਜਿੱਥੇ ਨਾਨ ਡਿਸਪਿਊਟਡ ਜਾ ਉੱਥੇ ਕਰ ਦਿੱਤਾ ਜੀ, ਕਿਉਂਕਿ ਉੱਥੇ ਕਹਿੰਦੇ ਉੱਥੋਂ ਕਹਿੰਦੇ ਜਿਹੜੇ ਆਪਣੇ ਜੀਰਾ ਸਾਹਿਬ ਸੀਗੇ ਪਹਿਲਾਂ ਹੁੰਦੇ ਸੀਗੇ ਉਹਨਾਂ ਦਾ ਮੁੰਡਾ ਕਹਿੰਦੇ ਕਾਫੀ ਔਖਾ ਹੋਇਆ ਬੈਠਾ ਇਸ ਗੱਲ ਤੋਂ। ਅਕਾਲੀ ਦਲ ਦੇ ਜਥੇਬੰਦਕ ਢਾਂਚੇ ਦੇ ਵਿੱਚ ਹੈਗੇ ਸੀ ਅਹੁਦੇਦਾਰ, ਉਹਨਾਂ ਸਾਰਿਆਂ ਨੇ ਰਿਜ਼ਾਈਨ ਕਰਕੇ ਇੱਕ ਸਹੁੰ ਚੱਕੀ ਗੁਰਦੁਆਰੇ ਜਾ ਕੇ ਕਿ ਅਸੀਂ ਅਵਤਾਰ ਸਿੰਘ ਮਿੰਨਾ ਦੇ ਨਾਲ ਹਾਂ, ਇਹ ਆਜ਼ਾਦ ਚੋਣ ਲੜਨ ਦਾ ਉਹਨਾਂ ਨੇ ਐਲਾਨ ਕਰ ਦਿੱਤਾ। ਔਰ ਜਨਮੇਜਾ ਸਿੰਘ ਕੱਲ੍ਹ ਦੇ ਹਲਕੇ ਦੇ ਵਿੱਚ ਜਿਹੜੇ ਗਏ ਆ ਔਰ ਹਲਕੇ ਦੇ ਵਿੱਚ ਕਈ ਲੋਕਾਂ ਨੂੰ ਮਿਲ ਰਹੇ, ਇੱਥੋਂ ਤੱਕ ਅਵਤਾਰ ਸਿੰਘ ਮਿੰਨਾ ਨੇ ਇਹ ਵੀ ਐਲਾਨ ਕੀਤਾ ਕਿ ਜਿਹੜੇ ਪਿੰਡ ਵਿੱਚ ਜਨਮੇਜਾ ਸਿੰਘ ਸੇਖੋਂ ਆਊਗਾ ਸਾਡੇ ਬੰਦੇ ਉਹਨੂੰ ਭਜਾਉਣਗੇ। ਇੱਥੋਂ ਤੱਕ ਆਹਮੋ ਸਾਹਮਣੇ ਜਿਹੜਾ ਹੋ ਗਿਆ ਜਨਮੇਜਾ ਸੇਖੋਂ ਤੇ ਇਹ ਤੱਕ ਇਲਜ਼ਾਮ ਲਾ ਦਿੱਤੇ ਕਿ ਰੇਤਾ ਵੇਚਦਾ ਸੀ, ਫਲਾਣਾ ਕਰਦਾ ਸੀ, ਫਲਾਣਾ ਕਰਦਾ ਸੀ, ਇਹਦੇ ਤੋਂ ਤਾਂ ਗੁਰਦੁਆਰੇ 'ਚ ਮੱਥਾ ਨੀ ਟੇਕਿਆ ਜਾਂਦਾ ਏਡਾ ਵੱਡਾ ਟਿੱਡ, ਇਸ ਤਰ੍ਹਾਂ ਦੇ ਇਲਜ਼ਾਮ ਲਾਏ। ਉਸ ਦੇ ਉਲਟ ਜਨਮੇਜਾ ਸੇਖੋਂ ਨੇ ਇਹ ਕਿਹਾ ਕਿ 5 ਰੁਪਏ ਦੀ ਰੇਤਾ ਦਾ ਮੇਰੇ ਤੇ ਕੋਈ ਇਸ ਤਰ੍ਹਾਂ ਦਾ ਇਲਜ਼ਾਮ ਜਿਹੜਾ ਸਾਬਤ ਕਰ ਦਿਓ ਤਾਂ ਮੈਂ ਜਿਹੜਾ ਰਿਜ਼ਾਈਨ ਕਰ ਦੂੰਗਾ। ਇਹ ਇਹ ਪੱਕੀ ਵੀ ਗੱਲ ਹੈ ਦਾਨੇਵਾਲੀ ਸਾਹਿਬ ਕਿ ਅੱਜ ਤੱਕ ਜਨਮੇਜਾ ਸਿੰਘ ਸੇਖੋਂ ਦੀ ਜਿਹੜੀ ਸ਼ਖਸੀਅਤ ਤੇ ਕੋਈ ਦੋਸ਼ ਨਹੀਂ ਲੱਗਾ, ਦੋਸ਼ ਲੱਗਦੇ ਆਉਂਦੇ ਆ ਰਾਜਨੇਤਾਵਾਂ ਤੇ। ਹੁਣ ਕੀ ਹੁੰਦਾ ਇਹ ਸਥਿਤੀ ਆਉਣ ਵਾਲੀ, ਕਿਉਂਕਿ ਅਕਾਲੀ ਦਲ ਨੂੰ ਆਪਣੇ ਅਕਾਲੀ ਨਾਲ ਹੀ ਲੜਨਾ ਪਵੇਗਾ, ਇਹ ਤਾਂ ਅੱਜ ਦੀ ਘੜੀ ਚ ਮੰਨਿਆ ਗਿਆ। ਅੱਜ ਦੀ ਘੜੀ ਚ ਕਾਂਗਰਸ ਜਿਹੜੇ ਉਹ ਮਤਲਬ ਹੱਸ ਰਹੇ ਨੇ ਪੂਰੇ ਕਿ ਸਾਡੇ ਜਿਹੜੇ ਚਾਂਸ ਆ ਫਿਰ ਬਣ ਗਏ ਨੇ, ਤਾਂ ਇਹ ਸਥਿਤੀ ਅੱਜ ਦੀ ਕਹਿ ਸਕਦੇ ਹਾਂ। ਆਉਣ ਵਾਲਾ ਵਕਤ ਕੀ ਹੈ ਇਹ ਕਹਿ ਨਹੀਂ ਸਕਦੇ ਜੀ, ਇਹ ਕਰਵਟ ਲਊਗਾ, ਮੌਸਮ ਕਿੱਦਾਂ ਦਾ ਹੋਊਗਾ। ਤੇ ਮੰਡੀਆਂ ਦੀ ਕੀ ਸਥਿਤੀ ਹੈ ਜੀ? ਮੰਡੀਆਂ ਦੀ ਦਾਨੇਵਾਲੀ ਸਾਹਿਬ ਇਹ ਹੈ ਕਿ ਅੱਜ ਦੀ ਤਰੀਕ ਤੱਕ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ 15% ਜਿਹੜੀ ਹੈ ਕਣਕ ਦੀ ਵਾਢੀ ਉਹ ਹੋ ਚੁੱਕੀ ਹੈ ਅੱਜ ਦੀ ਜਿਹੜੀ ਰਿਪੋਰਟ ਆਈ ਹੈ। ਔਰ ਮੰਡੀਆਂ ਜਿਹੜੀ ਸ਼ਹਿਰਾਂ ਇੱਥੇ ਜਿਹੜੀ ਸਾਡੀ ਸ਼ਹਿਰ ਦੀ ਮੰਡੀ ਇੱਥੇ ਤਾਂ FCI ਨੇ ਖਰੀਦ ਨਹੀਂ ਕੀਤੀ, ਜਿਹੜੀ ਖਰੀਦ ਕਰ ਰਹੀ ਆ ਪਨ ਗ੍ਰੇਨ ਕਰ ਰਹੀ ਆ ਔਰ ਪਨਸਬ ਕਰ ਰਹੀ ਆ ਜਾਂ ਮਾਰਕਫੈਡ ਵਾਲੇ ਖਰੀਦ ਕਰ ਰਹੇ ਆ, ਤੇ ਬਾਰਦਾਨਾ ਵੀ ਜਿਹੜਾ ਬੋਰੀਆਂ ਸੀ ਜਿਹਨੂੰ ਕਹਿੰਦੇ ਉਹ ਵੀ ਪੂਰੀਆਂ ਮੁਕੰਮਲ ਹੈਗੀਆਂ ਨੇ, ਪਰ FCI ਨੀ ਨਾਲ ਦੀਆਂ ਮੰਡੀਆਂ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਸਬਿਆਂ ਦੀਆਂ ਮੰਡੀਆਂ ਹੈਗੀਆਂ ਜਾਂ ਪਿੰਡਾਂ 'ਚ ਵੀ ਮੰਡੀਆਂ ਬਣੀਆਂ, ਉੱਥੇ FCI ਨੇ ਬਹੁਤ ਢਿੱਲੀ ਜਿਹੜੀ ਉਹਦੀ ਖਰੀਦ ਚੱਲ ਰਹੀ ਹੈ, ਤੇ ਜਿੱਥੇ ਖਰੀਦ ਕੀਤੀ ਵੀ ਹੈ ਉੱਥੇ ਬਾਰਦਾਨਾ ਜਾਂ ਬੋਰੀਆਂ FCI ਦੀਆਂ ਨਹੀਂ ਪਹੁੰਚੀਆਂ। ਇਹਦੇ ਪਿੱਛੇ ਕੀ ਰੀਜ਼ਨ ਆ ਕੀ ਕਹਿ ਸਕਦੇ ਹਾਂ, ਕਿਉਂਕਿ ਸੈਂਟਰ ਦੀ ਏਜੰਸੀ ਹੈਗੀ ਆ FCI, ਕਿਉਂਕਿ ਪਹਿਲਾਂ ਹੀ ਅੜਿੱਕਾ ਤੁਹਾਨੂੰ ਪਤਾ ਅਦਾਇਗੀਆਂ ਸਿੱਧੀਆਂ ਸਾਡਾ FCI ਨਾਲ ਚੱਲ ਰਿਹਾ, ਤਾਂ ਉਹਦੇ ਪਿੱਛੇ ਕੀ ਕਹਿ ਸਕਦੇ ਹਾਂ, ਕਿਉਂਕਿ ਬਾਰਦਾਨਾ ਜਿੱਥੇ ਵੀ ਖਰੀਦ ਕੀਤੀ ਹੈ ਮਾੜੀ ਮੋਟੀ ਕੀਤੀ ਹੈ, ਤਾਂ ਉੱਥੇ ਬਾਰਦਾਨਾ ਹਾਲੇ ਤੱਕ FCI ਦਾ ਨਹੀਂ ਪਹੁੰਚਿਆ। ਅੱਛਾ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮੰਡੀਆਂ ਦੇ ਵਿੱਚ ਕਣਕ ਆਉਣੀ ਸ਼ੁਰੂ ਹੋ ਗਈ, 15% ਜਿਹੜੀ ਹੈ ਵਾਢੀ ਵੀ ਹੋ ਚੁੱਕੀ ਹੈ, ਪਰ ਬਾਹਰਲੇ ਸੂਬਿਆਂ ਤੋਂ ਕੋਈ ਕਣਕ ਆਉਣ ਦੀਆਂ ਖਬਰਾਂ ਹੋਣ? ਨਹੀਂ, ਸਾਡਾ ਜ਼ਿਲ੍ਹਾ, ਕਿਉਂਕਿ ਸਾਡਾ ਜ਼ਿਲ੍ਹੇ ਸਾਡੇ ਨਾਲ ਤਾਂ ਅੱਜ ਪਾਕਿਸਤਾਨ ਲੱਗਦਾ, ਇੱਧਰੋਂ ਤਾਂ ਆਉਣੀ ਜੀ, ਕਿਉਂਕਿ ਬੋਰ ਸੀਗਾ ਪਹਿਲਾਂ, ਬੋਰ ਸਾਡੇ ਨੂੰ ਫਾਜ਼ਿਲਕਾ ਕਰ ਦਿੱਤਾ ਜਿਹੜਾ ਤੁਹਾਨੂੰ ਪਤਾ, ਉੱਧਰ ਚਾਂਸ ਹੋ ਸਕਦੇ। ਸਾਡੇ ਜ਼ਿਲ੍ਹੇ 'ਚ ਇਸ ਤਰ੍ਹਾਂ ਦੀ ਕੋਈ ਕਨਸੋ ਨਹੀਂ ਆਈ, ਹਾਲਾਂਕਿ ਉੱਧਰ ਰੋਪੜ ਲਈ ਆਪਾਂ ਪੜ੍ਹੀਆਂ ਨੇ ਨਿਊਜ਼ ਕਿ ਕਣਕ ਜਿਹੜੀ ਹੈ ਉੱਥੋਂ MSP ਦਾ ਸਾਨੂੰ ਪਤਾ ਲੱਗ ਹੀ ਜਾਂਦਾ ਕਿ ਸੈਂਟਰ ਕਿਹੜੀ MSP ਦੀ ਗੱਲ ਕਰਦੀ ਹੈ, ਉੱਥੋਂ ਸਾਨੂੰ ਜੱਗ ਜ਼ਾਹਰ ਹੁੰਦਾ ਕਿ ਜੇ MSP ਹੁੰਦੀ ਤਾਂ ਉਹ ਲੋਕ UP ਦੇ ਜਾਂ ਦੂਜੇ ਸੂਬਿਆਂ ਦੇ ਲੋਕ ਉਹ ਪੰਜਾਬ ਜਾ ਕੇ ਕਣਕ ਨਾ ਵੇਚਦੇ ਜਾਂ ਝੋਨਾ। ਪਿਛਲੀ ਵਾਰੀ ਕਿੰਨਾ ਸਾਡੇ ਲੋਕਾਂ ਨੇ ਮਲੋਟ ਵਗੈਰਾ 'ਚ ਸਾਡੀਆਂ ਟਰੱਕ ਦੇ ਸਾਡੀਆਂ ਯੂਨੀਅਨ ਨੇ ਜਿਹੜੀਆਂ ਕਿਸਾਨ ਉਹਨਾਂ ਨੇ ਫੜਿਆ, ਤੇ MSP ਦਾ ਰੌਲਾ ਜਿਹੜਾ ਸੈਂਟਰ ਪਾ ਰਹੀ ਸੀ ਤਾਂ ਉਹ ਤੁਹਾਨੂੰ ਪਤਾ ਹੀ ਉਹਦੇ ਤੋਂ ਪਰਦਾ ਜਿਹੜਾ ਚੁੱਕਿਆ ਪਹਿਲਾਂ ਹੀ ਤੁਹਾਨੂੰ ਪਤਾ, ਇੱਕ ਲੋਕਾਂ ਨੂੰ ਓਹਲੇ ਰੱਖਣ ਲਈ ਜਿਹੜੇ ਲੋਕ ਖੇਤੀ ਨਾਲ ਨਹੀਂ ਸੰਬੰਧਿਤ ਹੈਗੇ ਉਹਨਾਂ ਨੂੰ ਉਹਨਾਂ ਤੋਂ ਪਰਦਾ ਪਾ ਰਹੀ ਸੀ ਸਰਕਾਰ, ਤਾਂ ਉਹ ਸਾਹਮਣੇ ਆ ਰਿਹਾ, ਉਹ ਸਾਹਮਣੇ ਸਾਰੀਆਂ ਕਿ MSP ਨਾਂ ਦਾ ਕੁਛ ਨਹੀਂ ਹੈਗਾ, ਤੇ ਜੇ ਹੁੰਦਾ ਤੇ ਉਹ ਲੋਕ ਇੱਥੇ ਆ ਕੇ ਕਿਉਂ ਵੇਚਦੇ? ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ, ਮਿਹਰਬਾਨੀ ਜੀ, ਸ਼ੁਕਰੀਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਮੋਗੇ, ਸੂਰਜ ਮਿੱਤਲ ਜੀ ਮੇਰੇ ਨਾਲ ਨੇ। ਸੂਰਜ ਜੀ, ਜਿਵੇਂ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ ਕਿ ਮੰਡੀਆਂ ਦੇ ਵਿੱਚ ਬਾਹਰਲੀਆਂ ਮੰਡੀਆਂ ਬਾਹਰਲੇ ਸੂਬਿਆਂ ਤੋਂ ਕਿੰਨੀ ਕਣਕ ਮੋਗਾ ਦੇ ਵਿੱਚ ਆਈ ਹੈ, ਕਿਉਂਕਿ ਕਾਫੀ ਪਤਾ ਕਿ ਹੁਣ ਗੱਲਾਂ ਖੁੱਲ ਰਹੀਆਂ ਨੇ ਪਰਤਾਂ ਕਿ ਝੋਨਾ ਵੀ ਆਉਂਦਾ ਰਿਹਾ, ਇਹੀ ਕਾਰਨ ਸੀਗਾ ਕਿ ਮਨ ਦੇ ਵਿੱਚ ਮੇਰੇ ਕਈ ਵਾਰੀ ਇਹ ਗੱਲ ਆਉਣੀ ਕਿ ਐਡਾ ਝਾੜ ਕਿੰਨਾ ਕੁ ਵੱਧ ਰਿਹਾ ਵੀ ਜਿਹੜੀ ਇੰਨੀ ਕਣਕ ਦੀ ਪਰਚੇਜ਼ ਹੋ ਰਹੀ ਹੈ ਜੀ। ਦੇਖੋ, ਬਿਲਕੁਲ ਸਹੀ ਗੱਲ ਹੈਗੀ ਹੈ, ਜਿਵੇਂ ਝੋਨੇ ਦਾ ਸੀਜ਼ਨ ਸ਼ੁਰੂ ਹੋਇਆ ਗਿਆ ਤੇ ਝੋਨਾ ਬਾਹਰਲੀ ਸਟੇਟਾਂ ਤੋਂ ਆ ਕੇ ਜਿਹੜਾ ਹੈਗਾ ਪੰਜਾਬ 'ਚ ਵਿਕਿਆ ਹੈਗਾ ਵਾ, ਔਰ ਇਸੇ ਤਰ੍ਹਾਂ ਹੀ ਜਿਹੜੀ ਕਣਕ ਦੀ ਵੀ ਗੱਲ ਆਖੀ ਗਈ ਸੀ, ਪਰ ਸਰਕਾਰਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਗੱਲ ਕਰ ਲਈਏ ਜਾਂ ਪ੍ਰਸ਼ਾਸਨ ਵੱਲੋਂ ਗੱਲ ਕਰ ਲਈਏ ਜਾਂ ਮਾਰਕੀਟ ਕਮੇਟੀਆਂ ਵੱਲੋਂ ਗੱਲ ਕਰ ਲਈਏ, ਉਹਨਾਂ ਨੇ ਪਹਿਲਾਂ ਹੀ ਹਦਾਇਤਾਂ ਕਰ ਦਿੱਤੀਆਂ ਜਾ ਰਹੀ ਵੀ ਕੋਈ ਵੀ ਆੜ੍ਹਤੀ ਆ ਬਾਹਰੋਂ ਜਿਹੜੀ ਕਣਕ ਆਉਂਦੀ ਹੈਗੀ ਆ ਉਹ ਨਾ ਲਵਾਵੇ, ਨਹੀਂ ਤਾਂ ਉਹਦੇ 'ਤੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਜੀ। ਔਰ ਮੰਡੀਆਂ ਵਿੱਚ ਆਉਣ ਦੀ ਗੱਲ ਕਰ ਲਈਏ ਤਾਂ ਜਿਹੜੀ ਹੈਗੀ ਹੈ ਤੇ ਕਹਿੰਦੇ ਹੁੰਦੇ 13 ਅਪ੍ਰੈਲ ਨੂੰ ਜਟਾਈ ਵਿਸਾਖੀ ਤੇ ਕਣਕ ਦੀ ਵਾਢੀ ਸ਼ੁਰੂ ਹੋ ਜਾਂਦੀ, ਪਰ ਕਣਕ ਦੀ ਵਾਢੀ ਜਿਹੜੀ ਹੈਗੀ ਆ ਉਹ ਪਹਿਲਾਂ ਤੋਂ ਹੀ ਸ਼ੁਰੂ ਹੋ ਚੁੱਕੀ ਹੈ ਜੀ।
10 ਅਪ੍ਰੈਲ ਤੋਂ ਜਿਹੜਾ ਟੀਚਾ ਕਣਕ ਸਰਕਾਰ ਨੇ ਰੱਖਿਆ ਗਿਆ ਕਣਕ ਦੀ ਖਰੀਦ ਦਾ ਉਹਨੂੰ ਅਮਲੀ ਜੰਮਾ ਪਹਿਨਾਉਂਦੇ ਹੋਏ ਜਿਹੜੀ ਹੈਗੀ ਕੱਲ ਤੋਂ ਮੋਗਾ ਦੀ ਦਾਣਾ ਮੰਡੀ ਵਿੱਚ ਕਣਕ ਦੀ ਖਰੀਦ ਸ਼ੁਰੂ ਹੋ ਗਈ ਹੈ ਜੀ ਕੱਲ ਸਰਕਾਰ ਵੱਲੋਂ ਥੋੜੀ ਮੋਟੀ ਕਣਕ ਖਰੀਦੀ ਗਈ ਸੀ ਔਰ ਅੱਜ ਵੀ ਕੁਛ ਕਣਕ ਖਰੀਦ ਕੀਤੀ ਜਾ ਰਹੀ ਹੈਗੀ ਹੈ ਜੀ ਔਰ ਇੱਥੇ ਦੱਸਦੀ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਪੇਮੈਂਟ ਦੀ ਜਿਹੜੀ ਅਦਾਇਗੀ ਨੂੰ ਲੈ ਕੇ ਲੰਮੇ ਸਮੇਂ ਤੋਂ ਜਿਹੜਾ ਇੱਕ ਟਕਰਾਵ ਚੱਲ ਰਿਹਾ ਹੈਗਾ ਵਾ ਕਿਸਾਨ ਹੈਗੇ ਇਸ ਗੱਲ ਨੂੰ ਲੈ ਕੇ ਅੰਦੋਲਨ ਕਰ ਰਹੇ ਹੈਗੇ ਆ ਪਰ ਸਰਕਾਰ ਨੇ ਆਪਦੀ ਗੱਲ ਤੋਂ ਟਸ ਤੋਂ ਮਸ ਨਹੀਂ ਹੋਏ ਔਰ ਉਸੇ ਗੱਲ ਨੂੰ ਸਿੱਧੀ ਅਦਾਇਗੀ ਨੂੰ ਲੈ ਕੇ ਜਿਹੜਾ ਐਕਟ ਹੀ ਉਹਨਾਂ ਨੇ ਇਹੀ ਕਿਹਾ ਹੈਗਾ ਵਾ ਕਿ ਸਿੱਧੀ ਅਦਾਇਗੀ ਹੀ ਕੀਤੀ ਜਾਏਗੀ ਕਿਸਾਨਾਂ ਦੇ ਖਾਤੇ ਦੇ ਵਿੱਚ ਸਿੱਧੇ ਪੈਸੇ ਆਉਣਗੇ ਉਹਨਾਂ ਦੇ ਅਕਾਊਂਟ ਨੰਬਰ ਲੈ ਜਾਣਗੇ ਅੱਛਾ ਐਂ ਦੱਸੋ ਕਿ ਇਹ ਜਿਹੜੀ ਸਿੱਧੀ ਅਦਾਇਗੀ ਜਿਵੇਂ ਠੇਕਿਆਂ ਦੀ ਗੱਲ ਹੁਣੇ ਚੱਲੀ ਸੀਗੀ ਤੁਸੀਂ ਕਿਉਂਕਿ ਕਾਫੀ ਇਸ ਗੱਲ ਦੇ ਵਿੱਚ ਦੇਖਦੇ ਹੋ ਤੁਹਾਡਾ ਕਾਫੀ ਤਾਲਮੇਲ ਵੀ ਹੈ ਆੜ੍ਹਤੀਆਂ ਨਾਲ ਇਹ ਜਿਹੜੀ ਜਿਨ੍ਹਾਂ ਨੇ ਠੇਕੇ 'ਤੇ ਲਈ ਆ ਉਹਨਾਂ ਦਾ ਕਿਵੇਂ ਹੋਏਗਾ ਫਿਰ ਕਿਉਂਕਿ ਠੇਕੇ 'ਤੇ ਲਈ ਆ ਉਹਨਾਂ ਦੇ ਨਾਂ ਤਾਂ ਕੋਈ ਗਰਦੌਰੀਆਂ ਨਹੀਂ ਬੋਲਦੀਆਂ ਕੋਈ ਲਿਖ ਪੜ੍ਹ ਵੀ ਨਹੀਂ ਹੁੰਦੀ ਉਹ ਫਿਰ ਕੋਈ ਐਫੀਡੇਵਿਟ ਦੇਣਗੇ ਇਹੀ ਗੱਲ ਨੂੰ ਲੈ ਕੇ ਵੀ ਜਿਹੜੇ ਠੇਕੇ ਤੇ ਕਣਕ ਪਹਿਲੀ ਦਿੱਤੀ ਹੈਗੀ ਹੈ ਕਣਕ ਦੀ ਵਾਹੀ ਨੂੰ ਅਚੜੀ ਦਿੱਤੀ ਹੈਗੀ ਹੈ ਉਹ ਤਾਂ ਠੇਕਾ ਲੈ ਕੇ ਵਿਦੇਸ਼ਾਂ 'ਚ ਬੈਠੇ ਹੈਗੇ ਆ ਹੁਣ ਜੇ ਉਹਨਾਂ ਨੂੰ ਜੇ ਐਗਰੀਮੈਂਟ ਲਿਖ ਕੇ ਦਿੰਦੇ ਹੈਗੇ ਆ ਵੀ ਤੁਹਾਨੂੰ ਤੈਨੂੰ ਜੇ ਇਹੀ ਜਿਹੜੀ ਪਹਿਲੀ ਵਾਹਨ ਲਈ ਦਿੱਤੀ ਹੈਗੀ ਹੈ ਤੇ ਹੁਣ ਉਹਦੇ 'ਚ ਵੀ ਜਿਹੜਾ ਹੈਗਾ ਵਾ ਡਬਲ ਡਾਊਟਫੁਲ ਮਨ ਹੁੰਦਾ ਉਹਨਾਂ ਦਾ ਵੀ ਕਿਉਂ ਅਸੀਂ ਕਿਉਂ ਦਈਏ ਜਿਵੇਂ ਪਹਿਲਾਂ ਤੋਂ ਹੀ ਕੰਮ ਤੁਰੇ ਆਉਂਦਾ ਸੀਗਾ ਠੇਕੇ ਦੇ ਪੈਸੇ ਲਏ ਅੱਧੇ ਹੁਣ ਲੈ ਲਏ ਅੱਧੇ ਝੋਨੇ ਜਾ ਕੇ ਲੈ ਲਏ ਉਹ ਇਹੀ ਕੰਮ ਜਿਹੜਾ ਹੈਗਾ ਵਾ ਨਹੀਂ ਚਲੋ ਉਹ ਵੀ ਆਪਾਂ ਕਹਿ ਨਹੀਂ ਸਕਦੇ ਕਿ ਸਾਰੇ ਬੰਦੇ ਹੀ ਬੇਈਮਾਨ ਹੋਣਗੇ ਕੋਈ ਇੱਕ ਅੱਧਾ ਪਰਸੈਂਟ ਹੀ ਹੁੰਦਾ ਇਸ ਮਾਮਲੇ ਦੇ ਵਿੱਚ ਪਰ ਮਸਲਾ ਇਹ ਖੜਾ ਹੋ ਗਿਆ ਕਿ ਹੁਣ ਜਿਨ੍ਹਾਂ ਨੇ ਠੇਕੇ ਦਿੱਤੀ ਉਹਨਾਂ ਨੂੰ ਫਿਰ ਇਨਕਮ ਟੈਕਸ ਵੀ ਪਊਗਾ GST ਵੀ ਪਊਗੀ ਜੇ ਉਹਨਾਂ ਦੇ ਕੀ ਕਹਿੰਦੇ ਉਹਨਾਂ ਨੇ ਕੋਈ ਲਿਖਤ ਕਰਦੇ ਨੇ ਕਿਉਂਕਿ ਇਹ ਤਾਂ ਖੇਤੀ ਤੋਂ ਹੋਣ ਵਾਲੀ ਹੈ ਨਾ ਜ਼ਮੀਨ ਤੋਂ ਆਮਦਨ ਨਹੀਂ ਖੇਤੀ ਤੋਂ ਆਮਦਨ 'ਤੇ ਜਿਹੜਾ ਸਾਨੂੰ ਉਹ ਰਿਬੇਟ ਮਿਲਦੀ ਹੈ ਜਦੋਂ ਠੇਕੇ 'ਤੇ ਲੈ ਲਾਂਗੇ ਤਾਂ ਮਾਲਕ ਨੂੰ GST ਵੀ ਲੱਗੂ ਅਤੇ ਇਨਕਮ ਟੈਕਸ ਵੀ ਲੱਗੂ ਬਿਲਕੁਲ ਇਹੀ ਗੱਲ ਸੋਚੀ ਜਾ ਰਹੀ ਹੈਗੀ ਹੈ ਜੇ ਕਿਸਾਨ ਆਪਣੀ ਪਹਿਲੀ ਜਿਹੜੀ ਹੈਗੀ ਦੂਸਰੇ ਨੂੰ ਕਿਸਾਨ ਨੂੰ ਠੇਕੇ ਤੇ ਦੇ ਦੇਗਾ ਤੇ ਉਹਦੀ ਉਹ ਇਨਕਮ ਗਿਣੀ ਜਾਏਗੀ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੈਗੇ ਕੇਂਦਰ ਸਰਕਾਰ ਕੋਈ ਨਵਾਂ ਲਾਅ ਪਾਸ ਕਰਕੇ ਜਿਹੜਾ ਹੈਗਾ ਵਾ ਇਸ ਇਨਕਮ ਨੂੰ ਵੀ ਜਿਹੜਾ ਹੈਗਾ ਵਾ ਤੁਹਾਨੂੰ ਵੀ ਇੱਕ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਜਿੱਥੇ ਆਪਾਂ ਓਪਨ ਪਲੈਂਥਾਂ ਠੇਕੇ ਤੇ ਦਿੰਦੇ ਹਾਂ ਠੀਕ ਹੈ ਜੀ ਕੋਈ ਵੀ ਜ਼ਮੀਨ ਕਿਸੇ ਨੂੰ ਵੀ ਆਪਾਂ ਦਿੰਦੇ ਹਾਂ ਆਪਾਂ ਉਹ ਤੋਂ ਸਿਰਫ ਜ਼ਮੀਨ ਦਾ ਜਿਹੜਾ ਹੈਗਾ ਉਹਦਾ ਠੇਕੇ ਦਾ ਉਹਦਾ ਕਿਰਾਇਆ ਲੈਂਦੇ ਹਾਂ ਕਿਉਂਕਿ ਠੇਕਾ ਵੀ ਇੱਕ ਤਰ੍ਹਾਂ ਦਾ ਕਿਰਾਇਆ ਹੈ ਤਾਂ ਉਹਦੇ ਉੱਤੇ ਇਨਕਮ ਟੈਕਸ ਲੱਗਣਾ ਅਵੱਸ਼ ਹੈ ਹੁਣ ਇਹ ਚੀਜ਼ ਤਾਂ ਕਲੀਅਰ ਹੈ ਕਿਉਂਕਿ ਉਹਦੇ ਉੱਤੇ ਖੇਤੀ ਤਾਂ ਠੇਕੇਦਾਰ ਨੇ ਕੀਤੀ ਹੈ ਪਰ ਅਸਲ ਦੇ ਵਿੱਚ ਕੀ ਚੀਜ਼ ਹੁੰਦੀ ਸੀਗੀ ਕਿਉਂਕਿ ਇਨਕਮ ਆਪਾਂ ਸ਼ੋਅ ਕਰ ਦਿੰਦੇ ਸੀਗੇ ਚਲੋ ਭਾਵੇਂ ਠੇਕੇਦਾਰ ਦੇ ਨਾਂ 'ਤੇ ਹੀ ਪੈਸੇ ਆ ਗਏ ਪਰ ਉਹ ਠੇਕੇਦਾਰ ਨੂੰ ਜੇ ਫਾਰਮ ਵੀ ਲੈ ਲੈਂਦੇ ਸੀ ਹੋਰ ਸਾਰਾ ਕੁਛ ਹੁੰਦਾ ਸੀ ਆਪਦੇ ਨਾਂ ਵੀ ਵਿਕਾਉਂਦੇ ਰਹੇ ਸਾਰਾ ਕੁਛ ਹੁੰਦਾ ਰਿਹਾ ਉਹਨੂੰ ਚੱਲਦੀ ਰਹਿੰਦੀ ਸੀ ਉਹ ਗੱਲ ਨਹੀਂ ਇਸ ਬਾਰੇ ਸਾਡੀ ਕੋਈ FCA ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ ਜਿਨ੍ਹਾਂ ਨੇ ਜ਼ਿਆਦਾ ਤਾਂ ਇਹ ਕਿਹਾ ਹੈਗਾ ਵਾ ਜਿਹੜਾ ਦੂਜੇ ਰਾਜਾਂ ਦਾ ਝੋਨਾ ਆ ਕੇ ਵੇਖਦਾ ਹੈਗਾ ਉਸ ਲਈ ਜਿਹੜਾ ਹੈਗਾ ਵਾ ਸਾਰੀ ਇਹ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ ਸਿੱਧੀ ਅਦਾਇਗੀ ਦੀ ਔਰ ਜਿਹੜੀ ਠੇਕੇ ਵਾਲੀ ਦੀ ਗੱਲ ਜਿਹੜੀ ਹੈਗੀ ਹੈ ਵੀ ਠੇਕੇ ਤੇ ਜਿਹੜਾ ਜ਼ਮੀਨ ਦਿੰਦਾ ਹੈਗਾ ਵਾ ਕਿਸਾਨ ਦੀ ਉਨੀ ਜ਼ਮੀਨ ਨਹੀਂ ਹੈਗੀ ਤਾਂ ਉਹਨਾਂ ਨੇ ਵੀ ਇਹੀ ਕਿਹਾ ਵਾ ਉਹਨਾਂ ਨੇ ਇੱਕ ਐਗਰੀਮੈਂਟ ਲਿਖਾਉਣਾ ਪਏਗਾ ਮੈਂ ਫਲਾਣੇ ਫਲਾਣੇ ਕਿਸਾਨ ਤੋਂ ਜਿਹੜੀ ਹੈਗੀ ਜ਼ਮੀਨ ਠੇਕੇ ਤੇ ਲੈ ਕੇ ਵਾਹੀ ਕਰ ਰਿਹਾ ਹੈਗਾ ਵਾ ਉਹਨੂੰ ਮੈਂ ਜਿਹੜੀ ਇਹਦੀ ਅਦਾਇਗੀ ਕਰ ਰਿਹਾ ਹੈਗਾ ਵਾ ਸੋ ਇਸ ਨੂੰ ਲੈ ਕੇ ਜਿਹੜਾ ਹੈਗਾ ਵਾ ਠੇਕੇ ਤੇ ਪਹਿਲੀ ਦੇਣ ਵਾਲਾ ਵੀ ਜਿਹੜਾ ਹੈਗਾ ਵਾ ਸੰਭਵ ਚੋ ਉਹ ਲੈਣ ਵਾਲਾ ਵੀ ਜਿਹੜਾ ਹੈਗਾ ਵਾ ਇਸ ਗੱਲ ਨੂੰ ਸੋਚ ਰਿਹਾ ਹੈਗਾ ਵਾ ਕੀ ਬਣੇਗਾ ਜੀ ਸੋ ਵੇਖਦੇ ਹਾਂ ਜੀ ਅੱਗੇ ਕੀ ਬਣਦਾ ਹਜੇ ਤੱਕ ਇੱਕ ਪੰਬਲ ਭੂਸਾ ਜਿਹਾ ਹੀ ਛਿੜਿਆ ਹੋਇਆ ਇੱਕ ਤਰ੍ਹਾਂ ਦਾ ਅਤੇ ਮਿਹਰਬਾਨੀ ਜੀ ਤੁਹਾਡੀ ਸ਼ੁਕਰੀਆ ਅਤੇ ਇਹ ਸਨ ਸੂਰਜ ਜੀ ਮੋਗੇ ਤੋਂ ਅਤੇ ਹੁਣ ਬਠਿੰਡੇ ਮੇਰੇ ਨਾਲ ਅਮਨਦੀਪ ਗੋਸਲ ਜੀ ਜੁੜ ਗਏ ਨੇ ਅਮਨਦੀਪ ਜੀ ਸਤਿ ਸ਼੍ਰੀ ਅਕਾਲ ਅਮਨਦੀਪ ਜੀ ਬੜੀ ਪਹਿਲੀ ਵਾਰੀ ਹੋਇਆ ਕਿ ਗੁਰੂ ਘਰ ਦੇ ਵਿੱਚ ਕਿਸੇ ਦੇ ਖਿਲਾਫ ਨਾਅਰੇਬਾਜ਼ੀ ਹੋਈ ਹੋਵੇ ਰੋਸ ਪ੍ਰਦਰਸ਼ਨ ਬਾਹਰ ਜ਼ਰੂਰ ਚੱਲਦੇ ਰਹੇ ਨੇ ਪਰ ਕਹਿੰਦੇ ਕਤਾਰ ਦੇ ਵਿੱਚ ਸੰਗਤ ਜਿਹੜੀ ਪੰਗਤ 'ਚ ਲੱਗੀ ਹੋਈ ਸੀ ਉਹਨੇ ਮੁਰਦਾਬਾਦ ਦੇ ਨਾਅਰੇ ਲਾਏ ਨੇ ਸੁਖਬੀਰ ਸਿੰਘ ਬਾਦਲ ਜਦੋਂ ਆਏ ਅਕਾਲੀ ਦਲ ਦਾ ਵੀ ਨਾਅਰੇਬਾਜ਼ੀ ਕੀਤੀ ਗਈ ਹੈ ਖਿਲਾਫ ਕੀ ਅਪਡੇਟ ਆਈ ਕਿਉਂ ਹੋਇਆ ਸਾਰਾ ਕੁਛ ਜੀ ਬਿਲਕੁਲ ਗਾਨਿਆਲ ਸਾਹਿਬ ਅੱਜ ਜਿਹੜਾ ਹੈਗਾ ਵਿਸਾਖੀ ਦੇ ਜਿਹੜਾ ਸ਼ੁਭ ਦਿਹਾੜੇ ਦੇ ਉੱਤੇ ਤਖ਼ਤ ਸ੍ਰੀ ਦਮਦਮਾ ਸਾਹਿਬ ਜਿਹੜੇ ਮੈਂਬਰ ਪਾਰਲੀਮੈਂਟ ਨੇ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਜਦੋਂ ਨਤਮਸਤਕ ਹੋਣ ਲਈ ਪਹੁੰਚੇ ਤਾਂ ਇਸ ਦੌਰਾਨ ਜਿਹੜਾ ਹੈਗਾ ਸੰਗਤਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਕਿਤੇ ਨਾ ਕਿਤੇ ਜੇ ਆਪਾਂ ਗੱਲ ਦੇਖੀਏ ਇਸ ਮਾਮਲੇ ਦੇ ਪਿਛੋਕੜ ਤੇ ਜਾਈਏ ਵੀ ਬੇਅਦਬੀ ਵਾਲਾ ਮਾਮਲਾ ਹਲੇ ਵੀ ਅਕਾਲੀ ਦਲ ਦਾ ਖਹਿੜਾ ਨਹੀਂ ਛੱਡ ਰਿਹਾ ਹੈਗਾ ਲੋਕਾਂ 'ਚ ਹਲੇ ਵੀ ਵੱਡੀ ਪੱਧਰ ਤੇ ਰੋਸ ਹੈ ਤੇ ਜਿਹੜਾ ਹੈਗਾ ਉਸੇ ਰੋਸ ਦਾ ਇਹ ਜੇ ਦੇਖਿਆ ਜਾਵੇ ਤੇ ਜਿਸ ਤਰ੍ਹਾਂ ਅੱਜ ਗੁਰੂ ਘਰ ਦੇ ਵਿੱਚ ਆਪਾਂ ਕਹਿ ਦਈਏ ਵੀ ਜਿਹੜੇ ਸੰਗਤ ਗੁਰਦੁਆਰਾ ਸਾਹਿਬ ਤਖ਼ਤ ਸ੍ਰੀ ਦਮਦਮਾ ਸਾਹਿਬ ਤੇ ਨਤਮਸਤਕ ਹੋਣ ਆਈ ਸੀ ਉਹਨਾਂ ਵੱਲੋਂ ਵਿਰੋਧ ਕੀਤਾ ਜਾਣਾ ਕਿਤੇ ਨਾ ਕਿਤੇ ਜਿਹੜੀ ਆਪਾਂ ਕਹਿ ਦਈਏ ਵੀ ਜਿਹੜੀ ਬੇਅਦਬੀ ਵਾਲੀ ਚੰਗਿਆਰੀ ਉਹ ਹਲੇ ਵੀ ਸੁਲਗ ਰਹੀ ਹੈ ਤੇ ਲੋਕਾਂ ਦੇ ਵਿੱਚ ਹਲੇ ਵੀ ਰੋਸ ਹੈ ਇਸ ਮਾਮਲੇ ਨੂੰ ਲੈ ਕੇ ਤੇ
ਇਸ ਮਾਮਲੇ ਨੂੰ ਲੈ ਕੇ ਜਿਹੜਾ ਦਿੱਤਾ ਹੈਗਾ ਇਹ ਮੀਡੀਆ ਦੇ ਵਿੱਚ ਅੱਗ ਵਾਂਗੂ ਫੈਲੀ ਹੈ ਕਿਉਂਕਿ ਹੁਣ ਤੱਕ ਜਿਹੜਾ ਹੈਗਾ ਐਸਜੀਪੀਸੀ ਦੇ ਉੱਪਰ ਜੇ ਆਪਾਂ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਲ ਦਾ ਹੀ ਕਬਜ਼ਾ ਰਿਹਾ ਹੈ ਤੇ ਜ਼ਿਆਦਾਤਰ ਤਾਕਤਾਂ ਦੇ ਉੱਪਰ ਜਥੇਦਾਰਾਂ ਦੀ ਜਿਹੜੀ ਹੈ ਤੁਹਾਨੂੰ ਪਤਾ ਵੀ ਜੋ ਕਲਚਰ ਚੱਲਦਾ ਰਿਹਾ ਜਿਹੜਾ ਹੈਗਾ ਨਿਯੁਕਤ ਗੱਠ ਕੀਤੇ ਜਾਂਦੇ ਰਹੇ ਨੇ ਇਸ ਤਰ੍ਹਾਂ ਤਾਕਤਾਂ ਦੇ ਅੰਦਰ ਵਿਰੋਧ ਹੋਣਾ ਕਿਤੇ ਨਾ ਕਿਤੇ ਜਿਹੜਾ ਅਕਾਲੀ ਦਲ ਦੀ ਆਪਾਂ ਕਹਿ ਦਈਏ ਖਤਰੇ ਦੀ ਘੰਟੀ ਜ਼ਰੂਰ ਹੈ ਇਸੇ ਮਾਮਲੇ ਨਾਲ ਜੁੜੀ ਹੋਈ ਦੂਜੀ ਗੱਲ ਤੁਹਾਡੇ ਮੈਂ ਸਾਂਝੀ ਕਰਨੀ ਚਾਹੁੰਦਾ ਵੀ ਅੱਜ ਤਲਵੰਡੀ ਸਾਬੋ ਹਲਕੇ ਤੋਂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਉਹ ਹੈ ਜੀਤ ਮਹਿੰਦਰ ਸਿੰਘ ਸਿੱਧੂ ਜੋ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਇਕ ਰਹੇ ਜੀ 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 ਅੱਛਾ ਇਹ ਇਹ ਕੀ ਰੈਲੀ ਰੁਲੀ ਸੀ ਅੱਜ ਉੱਥੇ ਕਿਉਂਕਿ ਸੁਖਬੀਰ ਬਾਦਲ ਜੀ ਜਿੱਥੇ ਜਾਂਦੇ ਨੇ ਰੈਲੀ ਕਰਾਉਂਦੇ ਨੇ ਇਕੱਠ ਦੇਖਦੇ ਨੇ ਤੇ ਉੱਥੇ ਕੀ ਕਹਿੰਦੇ ਫਿਰ ਕੈਂਡੀਡੇਟ ਡਿਕਲੇਅਰ ਕਰ ਦਿੰਦੇ ਨੇ ਨਹੀਂ ਦਾਨੀਆਲ ਸਾਹਿਬ ਇਹ ਇੱਕ ਤਾਂ ਮੈਂ ਗੱਲ ਕਲੀਅਰ ਕਰਾਂ ਕਰੋਨਾ ਮਹਾਮਾਰੀ ਕਰਕੇ ਜਿਹੜੇ ਪੰਜਾਬ ਸਰਕਾਰ ਨੇ ਗਾਈਡਲਾਈਨਸ ਜਾਰੀ ਕੀਤੀਆਂ ਸੀ ਰੈਲੀਆਂ ਨਹੀਂ ਹੋਣ ਦੇਣੀਆਂ ਜੀ ਤੇ ਉਸ ਜਿਹੜਾ ਹੈਗਾ ਰੈਲੀ ਤਾਂ ਜਿਵੇਂ ਤਖ਼ਤ ਸਾਹਿਬ ਦੇ ਉੱਤੇ ਹਰ ਸਾਲ ਹੀ ਸਿਆਸੀ ਪਾਰਟੀਆਂ ਵੱਲੋਂ ਰੈਲੀਆਂ ਕੀਤੀਆਂ ਜਾਂਦੀਆਂ ਇਸ ਵਾਰ ਨਹੀਂ ਹੋਈਆਂ ਸਿਰਫ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਗਰਾਹਾਂ ਵੱਲੋਂ ਅੱਜ ਇੱਕ ਰੈਲੀ ਰੱਖੀ ਗਈ ਸੀ ਉਹ ਰੈਲੀ ਜਿਹੜੀ ਹੈਗੀ ਹੈ ਉਹਨਾਂ ਵੱਲੋਂ ਕੀਤੀ ਵੀ ਗਈ ਤੇ ਜਿਸ ਚ ਬੜੇ ਵੱਡੇ ਵੱਡੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਉਹਨਾਂ ਨੇ ਭਾਗ ਵੀ ਲਿਆ ਤੇ ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਦੀ ਉਹ ਅੱਜ ਸਿਰਫ ਵਿਸਾਖੀ ਮੌਕੇ ਜਿਹੜਾ ਹੈਗਾ ਤਖ਼ਤ ਸਾਹਿਬ ਦੇ ਮੱਥਾ ਟੇਕਣ ਆਏ ਸੀ ਇਸ ਦੌਰਾਨ ਜਿਹੜਾ ਉਹਨਾਂ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਇਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੇ ਤਖ਼ਤ ਸਾਹਿਬ ਦੇ ਪਿੱਛੇ ਮਸਤਵਾਣਾ ਸਾਹਿਬ ਦਾ ਜਿਹੜਾ ਹੈਗਾ ਬਣਿਆ ਹੋਇਆ ਉੱਥੇ ਜਿਹੜਾ ਹੈਗਾ ਉਹਨਾਂ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਮੀਡੀਆ ਦੁਆਰਾ ਕੀਤੇ ਗਏ ਸਵਾਲਾਂ ਦੌਰਾਨ ਉਹਨਾਂ ਨੇ ਸਵਾਲ ਜਵਾਬ ਕਰਦਿਆਂ ਕਿਹਾ ਵੀ ਜਿਹੜਾ ਹੈਗਾ ਹਲਕਾ ਤਲਵੰਡੀ ਸਾਬੋ ਦੇ ਇੰਚਾਰਜ ਨੇ ਉਹੀ ਇੱਥੋਂ ਅਕਾਲੀ ਦਲ ਦੇ ਉਮੀਦਵਾਰ ਹੋਣਗੇ ਮਹਿੰਦਰ ਸਿੰਘ ਸਿੱਧੂ ਜੀ ਸੋ ਮੰਡੀਆਂ ਦੀ ਸਥਿਤੀ ਕੀ ਹੈ ਜੀ ਕਿੰਨੀ ਸਾਹਿਬ ਦੇਖੋ 10 ਤਰੀਕ ਤੋਂ ਜਿਹੜਾ ਹੈਗਾ ਕਣਕ ਦੀ ਫਸਲ ਦੀ ਖਰੀਦ ਦੇ ਜਿਹੜੀ ਹੈਗਾ ਸਰਕਾਰੀ ਐਲਾਨ ਕੀਤਾ ਗਿਆ ਸੀਗਾ ਤੇ ਪੁਖਤਾ ਪ੍ਰਬੰਧ ਕੀਤੇ ਜਾਣ ਦੇ ਸਰਕਾਰ ਵੱਲੋਂ ਦਾਅਵੇ ਵੀ ਕੀਤੇ ਗਏ ਸੀ ਪਰ ਪਿੰਡਾਂ ਦੀਆਂ ਮੰਡੀਆਂ ਦਾ ਹਾਲ ਜੇ ਆਪਾਂ ਦੇਖੀਏ ਤਾਂ ਬਹੁਤ ਬੁਰਾ ਹਾਲ ਹੈ ਕਿਸਾਨ ਪਰੇਸ਼ਾਨ ਹੈ ਬੀਤੀ ਰਾਤ ਸਾਡੇ ਵੱਲੋਂ ਜਿਹੜਾ ਹੈਗਾ ਕਈ ਮੰਡੀਆਂ ਦਾ ਜਿਹੜਾ ਦੌਰਾ ਕੀਤਾ ਗਿਆ ਨਈਆਂ ਵਾਲਾ ਮਹਿਮਾ ਸਰਜਾ ਦਾਨ ਸਿੰਘ ਵਾਲਾ ਇਹਨਾਂ ਮੰਡੀਆਂ ਦੇ ਵਿੱਚ ਬੁਰਾ ਹਾਲ ਹੈ ਮੰਡੀਆਂ ਦੇ ਵਿਚਾਲੇ ਪਾਈਪਾਂ ਪਈਆਂ ਪਰਾਲੀਆਂ ਪਈਆਂ ਪਰਾਲੀ ਪਈ ਆ ਪਰਾਲੀ ਨੂੰ ਮੰਡੀ ਦੇ ਵਿਚਾਲੇ ਕਣਕ ਆਲੇ ਦੁਆਲੇ ਪਈ ਆ ਉਹ ਪਰਾਲੀ ਨੂੰ ਚੱਕਣ ਦੀ ਬਜਾਏ ਉਹਨੂੰ ਉੱਥੇ ਅੱਗ ਲਾ ਦਿੱਤੀ ਗਈ ਤੇ ਉੱਥੇ ਢੇਰ ਲੱਗਿਆ ਹੈ ਦੱਸੋ ਜਿਹੜੇ ਸਵਾਹ ਦਾ ਢੇਰ ਜਿਹੜਾ ਉਹਦੇ ਵਿੱਚ ਲੱਗਿਆ ਹੈਗਾ ਤੇ ਮਹਿਮਾ ਸਰਜੇ ਦੀ ਮੰਡੀ ਦਾ ਹਾਲ ਇਹ ਹੈ ਵੀ ਉੱਥੇ ਪੱਥਰ ਲਾਇਆ ਹੈ ਤੇ ਡੂੰਘੇ ਡੂੰਘੇ ਟੋਏ ਨੇ ਜਿੱਥੇ ਪੰਜ ਪੰਜ ਸੱਤ ਸੱਤ ਕਿਲੋ ਕਣਕ ਜਿਹੜੀ ਉਹ ਟੋਇਆਂ ਦੇ ਵਿੱਚ ਰਹਿ ਭਰੀ ਜਾਂਦੀ ਹੈ ਦੱਸੋ ਵਿਚਾਰੇ ਉਹ ਕੀ ਕਰਨ ਗਿਆ ਠੀਕ ਹੈ ਜੀ ਉੱਥੋਂ ਮੌਸਮ ਜਿਹੜਾ ਖਰਾਬ ਹੈ ਲਾਈਟਾਂ ਦਾ ਬਹੁਤ ਬੁਰਾ ਹਾਲ ਹੈ ਪਾਣੀ ਦਾ ਕੋਈ ਪ੍ਰਬੰਧ ਨਹੀਂ ਕਿਸਾਨ ਤਰਾਈ ਤਰਾਈ ਕਰ ਰਿਹਾ ਤੇ ਤਰਪਾਲਾਂ ਤੱਕ ਦਾ ਜਿਹੜਾ ਆਪਾਂ ਕਹਿ ਦਈਏ ਪ੍ਰਬੰਧ ਕੋਈ ਨਹੀਂ ਕੀਤਾ ਗਿਆ ਭਾਵੇਂ ਜੋ ਮਰਜ਼ੀ ਇਹ ਕਹੀ ਜਾਣ ਵੀ ਸਾਡੇ ਲੱਖ ਪ੍ਰਬੰਧ ਹੈ ਜੀ ਅਸੀਂ ਪੁਖਤਾ ਪ੍ਰਬੰਧ ਕੀਤੇ ਹੈ ਕੱਲ ਮੰਡੀ ਗੋਨਿਆਣਾ ਦੇ ਵਿੱਚ ਜਿਹੜੀ ਕਿਸਾਨ ਆਗੂਆਂ ਨੇ ਦੋਸ਼ ਲਾਏ ਨੇ ਉਹ ਲਾਏ ਨੇ ਵੀ ਜਿਹੜੇ ਸਰਕਾਰ ਦੀ ਤੈਅ ਸੀਮਾ ਜਿਹੜੀ ਮੌਚਰ ਦੀ ਕੀਤੀ ਹੈ ਉਸ ਤੋਂ ਵੱਧ ਤੈਅ ਸੀਮਾ ਦੇ ਉੱਤੇ ਜਿਹੜਾ ਹੈਗਾ ਇੰਸਪੈਕਟਰ ਬੋਲੀ ਕਰਾ ਗਿਆ ਕਿਉਂਕਿ ਉੱਥੇ ਜਿਹੜੇ ਹੈਗੇ ਆ ਕਾਂਗਰਸ ਦੇ ਵਿਧਾਇਕ ਮੌਕੇ ਤੇ ਮੌਜੂਦ ਸੀਗੇ ਜੀ ਸੋ ਬਹੁਤ ਬਹੁਤ ਤੇਜ਼ ਦੀ ਬੋਲੀ ਕਰਾ ਕੇ ਤੁਰਦੇ ਬਣਿਆ ਉਹ ਜੀ ਅੱਛਾ ਵੀ ਫੋਟੋਆਂ ਖਿਚਾਉਣ ਦਾ ਜਿਹੜਾ ਉਹ ਆ ਗਿਆ ਰੁੱਤ ਫੋਟੋਆਂ ਦੀ ਆਈ ਹੈ ਬਿਲਕੁਲ ਜੀ ਬਿਲਕੁਲ ਬਿਲਕੁਲ ਕਲਚਰ ਬਠਿੰਡਾ ਚ ਵੀ ਕੱਲ ਇਹੀ ਹੋਇਆ ਜੀ ਤੇ ਕੱਲ ਬਠਿੰਡਾ ਦੇ ਵਿੱਚ ਜਿਹੜੇ ਹੈਗੇ ਆ ਵਿੱਤ ਮੰਤਰੀ ਮਨਪ੍ਰੀਤ ਬਾਦਲ ਦੇ ਰਿਸ਼ਤੇਦਾਰ ਜਾਜੀ ਸਿੰਘ ਜੋਹਰ ਵੱਲੋਂ ਜਿਹੜਾ ਹੈਗਾ ਇੱਕ ਢੇਰੀ ਦੀ ਬੋਲੀ ਜ਼ਰੂਰ ਕਰਾਏਗੀ ਪਰ ਉਸ ਤੋਂ ਬਾਅਦ ਕਿਸੇ ਢੇਰੀ ਦੀ ਬੋਲੀ ਨਹੀਂ ਹੋਈ ਹੈਗੀ ਅੱਛਾ ਇੱਕੋ ਢੇਰੀ ਤੋਂ ਬਾਅਦ ਬੋਲੀ ਖਤਮ ਕੱਲ ਸ਼ਾਮ ਤੱਕ ਦੀ ਸਥਿਤੀ ਇਹ ਸੀਗੀ ਜੀ ਅੱਜ ਦੀ ਸਥਿਤੀ ਉਹ ਬੋਲੀ ਹੋ ਗਈ ਉਹ ਤੁਲ ਵੀ ਗਈ ਕਿ ਨਹੀਂ ਤੁਲੀ ਕਈ ਵਾਰੀ ਤਾਂ ਬੋਲੀਆਂ ਹੋ ਜਾਂਦੀਆਂ ਨੇਤਾ ਜੀ ਚਲੇ ਜਾਂਦੇ ਤਸਵੀਰ ਖਿਚਾ ਕੇ ਤੇ ਉਹ ਤੁਲਦੀ ਵੀ ਨਹੀਂ ਜੀ ਰੌਲਾ ਇਸ ਚੀਜ਼ ਦਾ ਜੀ ਵਾਰਦਾਨਾ ਨਹੀਂ ਆਇਆ ਹਾਲ ਤੱਕ ਅੱਛਾ ਅੱਛਾ ਦੱਸੋ ਤੁਲਣੀ ਦਾ ਬਾਅਦ ਦੀ ਗੱਲ ਹੈ ਜੇ ਵਾਰਦਾਨਾ ਆਏਗਾ ਫੇਰ ਹੀ ਅੱਗੇ ਚੱਲੇਗਾ ਨਾ ਜੀ ਪਰ ਫਿਲਹਾਲ ਜਿਹੜਾ ਕਿਸਾਨ ਉਸੇ ਤਰ੍ਹਾਂ ਪਰੇਸ਼ਾਨ ਆ ਭਾਵੇਂ ਕੈਪਟਨ ਸਰਕਾਰ ਲੱਗ ਕੇ ਹੀ ਜਾਵੇ ਅਭੀ ਕਿਸਾਨ ਹਤਾਸ਼ੀ ਆ ਪਰ ਹਾਲ ਜਿਹੜਾ ਹੈਗਾ ਜ਼ਮੀਨੀ ਪੱਧਰ ਤੇ ਜਾ ਕੇ ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ ਜੀ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸ਼ੁਕਰੀਆ ਧੰਨਵਾਦ ਜੀ ਤੇ ਪ੍ਰੋਗਰਾਮ ਸ਼ਮਾਦਾਨ ਨੂੰ ਇੱਥੇ ਹੀ ਸਮਾਪਤ ਕਰਨ ਦੀ ਹੁਣ ਤੁਹਾਡੇ ਤੋਂ ਆਗਿਆ ਲੈਂਦੇ ਹਾਂ ਜੀ ਫਿਰ ਜੁੜਾਂਗੇ ਸੋ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ ਜੁੜੇ ਰਹੋ ਰੇਡੀਓ ਪੰਜਾਬ ਟੁਡੇ ਸ਼ਮਾਦਾਨ।